मोर्चा साडा सरकार दे खिलाफ आ, असी बीजेपी के खिलाफ लड़ रहे हैं, मोदी हुकूमत के खिलाफ लड़ रहे हैं। इन्हां तिन्ना काले कानूनों नूं लैके असी मोर्चा आपस में ना खुल गए। तोमर नाल खेतीबाड़ी मंत्री नाल जिदा दस्सिया बई उन्होंने कि फोटो आप सारे ने देख ही लिया, वायरल हो गई, तो यदा मतलब यह नहीं है कि वह पूरी जथेबंदी है जी आप ही वो लांछन ला दी भी ये जथेबंदी सारी ही दी सारी रली हुई है, वह बंदा एक भी हो सकता है। एजेंसियां दीयां चालां ने, सरकार दीयां चालां ने, इह साजिश रची गई कि किवें जिहड़ा बंदा अमृतसर नहीं जा सकदा 500 किलोमीटर किवें दिल्ली आउंदा। उहने जिहड़ा दस्सिया कि मैनू 30,000 रुपया दिता गया जां होर भी कुछ बंदे हैगे ने जिहड़े तैयार किए गए ने, जां कुछ बंदियां दे उह नावां दा जिक्र करदा है, कुछ मोबाइल नंबरां दा जिक्र करदा, वह सारिया गलां बातों के पिछे की कहानी है। देखो ये तो है नहीं भी वह जो आप कह दिए कि वह कला बंदा सी पिछे इस घटना के पिछे जिहड़ा बंदा मारिया गया, ये पिछे है तो बहुत डूंगी साजिश है जी सरकार की की हुई। अपनी कोई भी गल इस मोर्चे के खिलाफ ना जाए क्योंकि अपना सब का साझा मोर्चा है। पंजाब जे पहली बारी एडे वे पद्धर से उठ के आया तो इन्ह तीन काले कानूनों की लड़ाई के एकजुट हो के आया। जो कोई घटना वापरती है यकदम की करते हैं, अद्धे लोग उस पासे खड़ के अद्धे उस। सो मेरा कहने का यही भाव है कि असी घट्टो घट्ट उहदी पड़चोल कर लगे, उहनूं उड़ीक लगे, उहनूं देख लगे पूरे मसले नूं, उहदी पड़ताल कर लगे, क्योंकि अज घटना वापरी है कल नूं कहानी होर निकल के आउणी है, परसों होर साफ होना है। जिवें जिवें दिन पैणगे समां पैंदा कहानी ने साफ हुंदे तुरे जाणा। देखो मसला ना बड़ा संजीदा है ते स्थिति बड़ी गंभीर बनी हुई है भी इस करके असी अज किसान जथेबंदियां दे कुछ आगू सीगे उन्हां नूं भी मिले आ, निहंग जथेबंदियां दे आगू सी उन्हां नूं भी मिले आ कि जिहड़ा पिछले दिनी घटना होई आ उहदे संबंध च उदू बाद लगातार काफ़ी कुछ दो तीन दिनों के वापरिया, तो उन्हां दोनों तिना दिनों के लोगों की जिहड़ी प्रतिक्रिया सी लोगों का, कदे लोग निहंग सिंघां दे हक च आ गए, कदे फिर निहंग सिंह की एक अमन की फोटो आउंदी आ तोमर दे नाल खाना खांदे दी, मतलब कि जां उदू बाद सरोपे दी, फिर उदू बाद बयान आउंदे ने कि 1,00,000 रुपया दिता गया, 10,00,000 की कोई ऑफर आ रही थी, इस तरह की। उदू बाद काफ़ी जने लोग भी भंबल भूसे दे विच ने, लोगों नूं भी समझ नहीं लग रही भी यार कहानी है की आ। सो इस करके इस दे संबंध च असीं अज इत्थे किसान आगूआं नाल ते निहंग जथेबंदियां नाल मिल के भी सानू मोर्चा साडा सरकार दे खिलाफ आ, असी बीजेपी दे खिलाफ लड़ रहे हैं, मोदी हुकूमत दे खिलाफ लड़ रहे हैं, इन्हां तिन्ना काले कानूनां नूं लैके असी मोर्चा आपस में ना खुल गए। असी दोनों धिरों दे अगे ही गल रखी है भी जिहड़े सारे बयान ने भी दोनों धिरों वल्लों ग्रेज करना चाहिए, एक दूजे दे खिलाफ जिहड़े बयान आ उह ना दित्ते, ते आउण वाले दिनां दे विच उहनूं बैठ के मसले नूं निजिठिया जावे, ते लोक जिथे साडे दो धड़ां 'च वंड के खड़ गए आ भी उह साडा साडी पहल होनी चाहीदी आ मोर्चा, असी मोर्चे नूं किवें सांभणा, असी मोर्चे नूं किवें बचाउणा। देखो लगातार ये एजेंसियां दीयां चालां ने, सरकार दीयां चालां ने, इह साजिश रची गई कि किवें जिहड़ा बंदा अमृतसर नहीं जा सकदा 500 किलोमीटर किवें दिल्ली आउंदा, फिर उदू बाद उहने जिहड़ा दस्सिया कि मैनू 30,000 रुपया दिता गया जां होर भी कुछ बंदे हैगे ने जिहड़े तैयार किए गए ने, जां कुछ बंदियां दे उह नावां दा जिक्र करदा है, उस मोबाइल नंबरों का जिक्र करता, वो सारिया गलों बातों के पिछे की कहानी है। देखो ये तो है नहीं भी वह जो आप कह दिए कि वह कला बंदा सी पिछे इस घटना के पिछे जिहड़ा बंदा मारिया गया, ये पिछे है तो बहुत डूंगी साजिश है जी सरकार की है बीजेपी की है। इस साजिश के नाल अंदोलन को बदनाम करके अंदोलन को खदेड़ना चाहते, अंदोलन को खत्म करना चाहते हैं। सो इस करके असी इत्थे भी गलबात आगूआं नाल दोनों धिरां दे नाल कीती है, तो लोगों भी अपील करते हैं भी यार सानू इत्थे बड़ा समझ तो कम लैण दी लोड़ आ, एवें ना छेती देने असी भावुक हो जाया करके कि यार देखो जी असी इधर हाँ असी इधर हाँ, असी बहुत छेती निर्णा लै लैने, साढ़े लोगों की एक आदत है जो कोई घटना वापरती है यकदम की करते हैं, अद्धे लोग उस पासे खड़ के अद्धे उस पासे खड़ के। सो मेरा कहने का यही भाव है कि असी घट्टो घट्ट उहदी पड़चोल कर लगे, उहनूं उड़ीक लगे, उहनूं देख लगे पूरे मसले नूं, उहदी पड़ताल कर लगे, क्योंकि अज घटना वापरी है कल नूं कहानी होर निकल के आउणी आ, परसों होर साफ होना है, ऐ जिवें जिवें दिन पैणगे समां पैंदा कहानी ने साफ हुंदे तुरे जाणा।
ਸੋ ਮੇਰਾ ਇਹ ਕਹਿਣ ਦਾ ਭਾਵ ਹੈ ਛੇਤੀ ਹੋ ਕੇ ਅਸੀਂ ਸਾਡੇ ਲੋਕਾਂ 'ਚ ਬੜੀ ਇਹ ਕਾਹਲ ਹੋ ਜਾਂਦੀ ਹੈ ਕਿ ਸਭ ਤੋਂ ਪਹਿਲਾਂ ਮੈਂ ਇਸ ਮਸਲੇ 'ਤੇ ਬਿਆਨ ਦੇਵਾਂ, ਦੂਜਾ ਕਹਿੰਦਾ ਨਹੀਂ ਮੈਂ ਤਾਂ ਪਿੱਛੇ ਰਹਿ ਗਿਆ ਮੈਂ ਬਿਆਨ ਦੇਵਾਂ। ਸੋ ਜਿੰਨੇ ਅਸੀਂ ਬਿਆਨ ਦਿੰਦੇ ਹਾਂ ਉਹ ਸਾਡੇ ਖਿਲਾਫ਼ ਹੀ ਜਾਂਦੇ ਆ, ਸਾਡੇ ਮੋਰਚੇ ਦੇ ਖਿਲਾਫ ਜਾਂਦੇ ਆ। ਸੋ ਇਸ ਗੱਲ ਤੋਂ ਵੀ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਇਸੇ ਮਸਲੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਦੋਨਾਂ ਆਗੂਆਂ ਨਾਲ ਦੋਨਾਂ ਧਿਰਾਂ ਨਾਲ ਗੱਲਬਾਤ ਕੀਤੀ ਹੈ, ਅੱਗੇ ਜਾਰੀ ਰਹੂਗੀ। ਅੱਗੇ ਵੀ ਹੁਣ ਅਸੀਂ ਦੁਬਾਰਾ ਫਿਰ ਮਿਲਣ ਚੱਲੇ ਹਾਂ, ਅੱਗੇ ਵੀ ਗੱਲਬਾਤ ਕਰਦੇ ਹਾਂ ਵੀ ਦੁਬਾਰਾ ਜਿਹੜੀਆਂ ਇਹ ਘਟਨਾਵਾਂ ਨਾ ਵਾਪਰ, ਕਿਉਂਕਿ ਇਸ ਮੋਰਚੇ ਦੇ ਵਿੱਚ ਸਾਰਿਆਂ ਦਾ ਯੋਗਦਾਨ, ਸਾਰੇ ਜੁੜੇ ਹੋਏ ਨੇ ਲਗਾਤਾਰ ਸਾਲ ਤੋਂ ਲੈ ਕੇ, ਅਤੇ ਅਸੀਂ ਕਿਸੇ ਨੂੰ ਵੀ ਅੱਖੋਂ ਪਰੋਖੇ ਨਹੀਂ ਕਰ ਸਕਦੇ, ਕਿਸੇ ਨੂੰ ਵੀ ਅਸੀਂ ਘਟਾ ਕੇ ਨਹੀਂ ਦੇਖ ਸਕਦੇ ਵੀ ਨਹੀਂ ਇਹ ਤਾਂ ਗਲਤ ਕਰ ਰਿਹਾ। ਸੋ ਸਾਰਿਆਂ ਨੂੰ ਜੁੜ ਕੇ ਚੱਲਣ ਦੀ ਲੋੜ ਹੈ। ਬਹੁਤ ਵੱਡਾ ਅਸੀਂ ਵਾਰ ਵਾਰ ਇੱਕੋ ਗੱਲ ਕਹਿੰਦੇ, ਸਾਡੀ ਹੋਣ ਦਾ ਸਵਾਲ ਹੈ, ਸਾਡੀ ਆਉਣ ਵਾਲੇ ਭਵਿੱਖ ਦਾ ਸਵਾਲ ਹੈ, ਸਾਡੇ ਵਜੂਦ ਦਾ ਸਵਾਲ ਹੈ। ਇਹ ਮੋਰਚਾ ਸਾਡੇ ਲਈ ਜਿੱਤਣਾ ਬੜਾ ਜ਼ਰੂਰੀ ਹੈ। ਇਸ ਕਰਕੇ ਸਾਡੀ ਕੋਸ਼ਿਸ਼ ਹੈ ਕਿ ਆਪਾਂ ਇੱਕ ਹੋ ਕੇ, ਇੱਕਜੁੱਟ ਹੋ ਕੇ, ਸਿਰ ਜੋੜ ਕੇ, ਬਿਨਾਂ ਇੱਕ ਦੂਜੇ ਦੇ ਖਿਲਾਫ਼ ਬਿਆਨੇਬਾਜ਼ੀ ਕੀਤੇ। ਸਾਡਾ ਬਿਆਨ ਹੋਣਾ ਚਾਹੀਦਾ ਸਰਕਾਰ ਦੇ ਖਿਲਾਫ਼, ਮੋਦੀ ਦੇ ਖਿਲਾਫ਼। ਲਖੀਮਪੁਰ ਦੀ ਐਡੀ ਵੱਡੀ ਘਟਨਾ ਵਾਪਰਦੀ ਆ, ਜਿੱਥੇ ਸਾਡਾ ਸਾਰਾ ਧਿਆਨ ਕੇਂਦਰਿਤ ਹੋਣਾ ਚਾਹੀਦਾ ਵੀ ਅਸੀਂ ਉਹ ਮਿਸ਼ਰੇ ਨੂੰ ਅੰਦਰ ਕਿਵੇਂ ਸਟਾਉਣਾ। ਅਸੀਂ ਜਿਹੜੀ ਉੱਥੇ ਚਲਾਕੀ ਕੀਤੀ ਆ, ਉੱਥੋਂ ਦੀ ਸਰਕਾਰ ਨੇ, ਯੂਪੀ ਸਰਕਾਰ ਨੇ, ਕਿ 302 ਦੇ ਨਾਲ 304 ਲਾ ਤੀ, ਉਹਨੂੰ ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਨਾਲ ਕੱਲ੍ਹ ਫੋਟੋਆਂ ਜਾਰੀ ਕਰਤੀਆਂ ਕੁਛ ਬੰਦਿਆਂ ਦੀਆਂ, ਵੀਡੀਓ ਜਾਰੀ ਕਰਤੀਆਂ ਕਿ ਇਹਨਾਂ ਦੇ ਨਾਂ ਦੱਸੋ, ਅਸੀਂ ਨਾਮ ਦੇਵਾਂਗੇ। ਉਹ ਕ੍ਰੋਸ ਮੁਕੱਦਮਾ ਕਰਤਾ ਸਾਡੇ ਕਿਸਾਨਾਂ ਦੇ ਉੱਤੇ। ਸਾਡਾ ਧਿਆਨ ਤਾਂ, ਸਾਡਾ ਜ਼ੋਰ ਤਾਂ ਲੱਗਣਾ ਚਾਹੀਦਾ ਸੀ ਉੱਥੇ। ਸਰਕਾਰ ਦੇ ਨੇ ਦੇਖੋ ਕਿੰਨੀ ਚਲਾਕੀ ਵਰਤੀ, ਇਹ ਸਾਜ਼ਿਸ਼ ਰਚੀ ਗਈ, ਇਹ ਸਾਜ਼ਿਸ਼ ਦੇ ਨਾਲ ਸਾਡਾ ਸਾਰਾ ਧਿਆਨ ਭੰਗ ਕਰਕੇ ਅਸੀਂ ਭੁੱਲ ਹੀ ਗਏ ਵੀ ਲਖੀਮਪੁਰ ਵਾਲੀ ਘਟਨਾ ਕੀ ਆ, ਅਸੀਂ ਉੱਧਰ ਕਿਵੇਂ ਇਨਸਾਫ਼ ਲੈਣਾ, ਕੀ ਅੱਗੇ ਉਹਦੇ ਲਈ ਸੰਘਰਸ਼ ਕਰਨਾ, ਸਾਰੀ ਗੱਲ ਅਸੀਂ ਇੱਥੇ ਲੈ ਕੇ ਛੱਡੀ। ਅਸੀਂ ਇਹ ਵੀ ਕਹਿੰਦੇ ਹਾਂ ਨਾਲ ਕਿ ਇਸ ਗੱਲ ਦੀ ਵੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਅਸੀਂ ਕਿਸੇ ਨੂੰ ਕਟਹਿਰੇ 'ਚ ਨਹੀਂ ਖੜਾ ਕਰਦੇ, ਨਾ ਅਸੀਂ ਕੌਣ ਹੁੰਦੇ ਹਾਂ ਕਿਸੇ ਨੂੰ ਸਹੀ ਜਾਂ ਗਲਤ ਸਾਬਤ ਕਰਨ ਵਾਲੇ। ਇਹ ਜਾਂਚ ਦਾ ਵਿਸ਼ਾ ਹੈ। ਅਸੀਂ ਕਹਿੰਦੇ ਹਾਂ ਜੇ ਅਮਨ ਜਿਹੜਾ ਨਿਹੰਗਾ ਉਹ ਤੋਮਰ ਦੇ ਕੋਲ ਜਾਂਦਾ, ਉਹ ਅੱਜ ਕਹਿ ਰਿਹਾ ਕਿ ਮੈਂ ਤਾਂ ਕਾਨੂੰਨਾਂ ਨੂੰ ਲੈ ਕੇ ਗਿਆ ਸੀ, ਨਾਲ ਉਹਦੇ ਵੱਡਾ ਸਵਾਲ ਖੜਾ ਹੁੰਦਾ ਪਿੰਕੀ ਕੈਟ ਖੜਾ। ਪਿੰਕੀ ਕੈਟ ਬਾਰੇ ਜੱਗ ਜ਼ਾਹਰ ਹੈ, ਪਿੰਕੀ ਕੈਟ ਬਾਰੇ ਕੌਣ ਨਹੀਂ ਜਾਣਦਾ ਕਿ ਪਿੰਕੀ ਕੀ ਰਿਹਾ। ਤਾਂ ਇਹ ਸਵਾਲ ਨੇ ਲੋਕਾਂ ਦੇ, ਸਾਡੇ ਨਹੀਂ ਸਾਰੇ ਪੂਰੇ ਦੁਨੀਆ ਦੇ ਸਵਾਲ ਨੇ। ਤਾਂ ਇਹਦੇ ਬਾਰੇ ਵੀ ਅਸੀਂ ਅੱਜ ਨਿਹੰਗ ਜਥੇਬੰਦੀਆਂ ਨੂੰ, ਬਾਬਾ ਰਾਜਾ ਰਾਜ ਸਿੰਘ ਨੂੰ ਮਿਲ ਕੇ ਕਿਹਾ ਕਿ ਤੁਸੀਂ ਇਹ ਵੀ ਸਪਸ਼ਟੀਕਰਨ ਤੁਹਾਡਾ ਦੇਣ ਦਾ ਫਰਜ਼ ਬਣਦਾ। ਉਹ ਕਹਿੰਦੇ ਵੀ ਅਸੀਂ ਸਪਸ਼ਟੀਕਰਨ ਪਹਿਲਾਂ ਵੀ ਦੇ ਚੁੱਕੇ ਹਾਂ, ਅਸੀਂ ਵੀ ਪੜਤਾਲ ਕਰ ਰਹੇ ਹਾਂ, ਅਸੀਂ ਇਹ ਵੀ ਉਹ ਕਹਿੰਦੇ ਮੰਗ ਕਰਦੇ ਹਾਂ ਵੀ ਇਹਦੀ ਜਿਹੜੀ ਜਾਂਚ ਹੈ ਏਜੰਸੀਆਂ ਕਰਨ, ਸਰਕਾਰਾਂ ਕਰਨ, ਵੀ ਜੇ ਅਸੀਂ ਵੀ ਪੜਤਾਲ ਕਰਦੇ ਵੀ ਜੇ ਸਾਡਾ ਵੀ ਬੰਦਾ ਕੋਈ ਦੋਸ਼ੀ ਪਾਇਆ ਜਾਂਦਾ, ਚਾਹੇ ਅਮਨ ਸਿੰਘ ਹੈ, ਤਾਂ ਬਖਸ਼ਾਂਗੇ ਅਸੀਂ ਉਹਨੂੰ ਵੀ। ਪਰ ਇਹ ਜਾਂਚ ਦਾ ਵਿਸ਼ਾ ਹੈ, ਇਹਦੇ ਉੱਤੇ ਛੇਤੀ ਸਾਨੂੰ ਕੋਈ ਨਿਰਣਾ ਲੈਣ ਦਾ, ਸਾਨੂੰ ਕੋਈ ਕਾਹਲ ਕਰਨ ਦੀ, ਕੋਈ ਰਾਇ ਬਣਾਉਣ ਦੀ ਮਤਲਬ ਦਾ ਕਾਹਲੀ ਨਹੀਂ ਕਰਨੀ ਚਾਹੀਦੀ। ਹਾਂਜੀ, ਸਾਡਾ ਬਸ ਇਹੀ ਮਕਸਦ ਹੈ ਕਿ ਘਟਨਾ ਜਿਹੜੀ ਵਾਪਰੀ ਹੈ ਬੜੀ ਮੰਦਭਾਗੀ ਹੈ। ਬਾਣੀ ਦਾ ਅਸੀਂ ਓਟ ਆਸਰਾ ਲੈ ਕੇ ਚੱਲਦੇ ਹਾਂ, ਸਤਿਕਾਰ ਤਾਂ ਹਰ ਇੱਕ ਬੰਦੇ ਦਾ ਧਰਮ ਉਹਦੇ ਲਈ, ਪਰ ਮੇਨ ਗੱਲ ਇਹਦੇ 'ਚ ਇਹ ਹੈ ਕਿ ਅਸੀਂ ਜਿਸ ਮਕਸਦ ਕਰਕੇ ਉਰੇ ਬੈਠੇ ਹਾਂ, ਨਿਹੰਗ ਸਿੰਘ ਜਥੇਬੰਦੀਆਂ ਵੀ ਜੇ ਇੱਥੇ ਬੈਠੀਆਂ ਨੇ ਤਾਂ ਉਹ ਮੈਨੂੰ ਇਹ ਲੱਗਦਾ ਕਿ ਤਿੰਨ ਕਾਲੇ ਕਾਨੂੰਨਾਂ ਦੀ ਲੜਾਈ 'ਚ, ਖੇਤੀ ਦੀ ਲੜਾਈ ਦੇ ਵਿੱਚ ਬੈਠੀਆਂ ਨੇ। ਸੋ ਸਾਡੇ ਧਰਨੇ ਨੂੰ ਇਹਦਾ ਕੋਈ ਨੈਗੇਟਿਵ ਇੰਪੈਕਟ ਨਹੀਂ ਪੈਣਾ ਚਾਹੀਦਾ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਦੋ ਤਿੰਨ ਦਿਨਾਂ ਦੇ ਵਿੱਚ ਜਿੱਦਾਂ ਬਾਈ ਨੇ ਦੱਸਿਆ ਕਿ ਜਿਸ ਦਿਨ ਉਹ ਘਟਨਾ ਵਾਪਰਦੀ ਹੈ ਉਸ ਦਿਨ ਲੋਕਾਂ ਦਾ ਰਵੱਈਆ ਕੁਛ ਹੋਰ ਹੈ, ਦੂਜੇ ਦਿਨ ਰਵੱਈਆ ਕੁਛ ਹੋਰ ਹੈ, ਤੀਜੇ ਦਿਨ ਫੋਟੋਆਂ ਵਾਇਰਲ ਹੋ ਜਾਂਦੀਆਂ ਨੇ, ਲੋਕ ਕੁਛ ਹੋਰ ਗੱਲ ਕਰਦੇ ਆ। ਜਿਉਂ ਜਿਉਂ ਇਹ 'ਚ ਸਮਾਂ ਪਈ ਜਾਊਗਾ, ਉੱਚ ਪੱਧਰੀਆਂ ਏਜੰਸੀਆਂ ਪੰਜਾਬ ਲੈਵਲ 'ਤੇ ਵੀ ਮੈਂ ਬਿਆਨ ਸੁਣੀ ਜਾਂਦਾ ਸੀ ਗ੍ਰਹਿ ਮੰਤਰੀ ਜੀ ਦਾ ਕਿ ਇਹਦੀ ਜਾਂਚ ਅਸੀਂ ਕਰਾਂਗੇ, ਇੱਥੇ ਵੀ ਲੋਕਲ ਧਰਨੇ ਵਾਲਿਆਂ ਨੇ ਵੀ ਇੱਕ ਕਮੇਟੀ ਬਣਾਈ ਹੈ ਕਿ ਇਹਦੀ ਜਾਂਚ ਹੋਵੇ। ਮੇਨ ਸਾਡਾ ਮੁੱਦਾ ਇਹ ਹੈ ਕਿ ਜਿੰਨੇ ਵੀ ਇੱਥੇ ਸੰਗਠਨ ਬੈਠੇ ਹੈ ਅਸੀਂ ਗੌਰਮੈਂਟ ਦੇ ਨਾਲ ਲੜਾਈ ਲੜ ਰਹੇ ਹਾਂ, ਕਿਤੇ ਨਾ ਕਿਤੇ ਸਿੱਧੇ ਤੌਰ 'ਤੇ ਤਾਂ ਗੌਰਮੈਂਟ ਸਾਡੇ ਨਾਲ ਹੁਣ ਨਹੀਂ ਲੜ ਰਹੀ, ਇੱਦਾਂ ਬੈਕ ਵਿੰਡੋ ਥਾਣੀ ਆ ਕੇ ਉਹ ਆਪਦਾ ਇੱਕ ਸਿਸਟਮ ਚਲਾਉਂਦੀ ਹੈ ਏਜੰਸੀਆਂ ਤੋਂ। ਜਿੱਦਾਂ ਬਾਈ ਨੇ ਵੀ ਕਿਹਾ ਕਿ ਲਖੀਮਪੁਰ ਖੀਰੀ ਦੀ ਜਿਹੜੀ ਬਹੁਤ ਵੱਡੀ ਘਟਨਾ ਹੈ, ਉਦੋਂ ਵੀ ਵੱਡੀ ਘਟਨਾ ਜਿਹੜੀ ਪੰਜਾਬ 'ਚ BSF ਦੇ ਅਧੀਨ ਜਿਹੜਾ ਬਾਰਡਰ ਕਰ ਦਿੱਤਾ ਗਿਆ, ਕਿ ਪੰਜਾਬ ਦੇ ਲੋਕਾਂ ਦਾ ਧਿਆਨ ਆ ਜਿਹੜਾ ਇਹਨਾਂ ਮੁੱਦਿਆਂ ਤੋਂ ਇੱਕਦਮ ਭਟਕ ਕੇ ਇੱਕ ਨਵੇਂ ਮੁੱਦੇ ਵੱਲ ਹੋ ਜਾਵੇ। ਸੋ ਪਹਿਲਾ ਸਾਡਾ ਇਹ ਖੇਤੀ ਦੀ ਲੜਾਈ ਅਤੇ ਦੂਜਾ ਜਿਹੜਾ ਸਾਡਾ BSF ਵਾਲਾ ਮੁੱਦਾ ਪੰਜਾਬ ਦਾ ਬਹੁਤ ਵੱਡਾ। ਮੈਂ ਹੈਰਾਨ ਹਾਂ ਇਸ ਗੱਲ 'ਤੇ ਕਿ ਠੀਕ ਹੈ ਮੀਡੀਆ ਜਾਂਦਾ ਸਾਰੇ ਲੀਡਰਾਂ ਕੋਲ, ਪਰ ਕੋਈ ਲੀਡਰਾਂ ਦਾ ਉਸ ਲੈਵਲ ਦਾ
ਸਟੈਂਡ ਹੈ ਜਿਹੜਾ ਉਸ ਮੁੱਦੇ 'ਤੇ ਅੱਜ ਤੱਕ ਕਲੀਅਰ ਨਹੀਂ ਹੋਇਆ ਬਾਈ ਉਹਨਾਂ ਨੇ ਮੁੱਦਾ ਚੱਕਿਆ ਜਾਂ ਹੋਰ ਬਹੁਤ ਲੋਕ ਮੁੱਦਾ ਚੱਕ ਰਹੇ ਆ ਵੀਰ ਨੇ ਵੀ ਚੱਕਿਆ ਸਾਰੇ ਚੱਕ ਰਹੇ ਆ ਜਿਹੜੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣਾ ਚਾਹੁੰਦੇ ਆ ਪਰ ਜਿਹੜੀ ਲੜਾਈ ਸਰਕਾਰਾਂ ਨੂੰ ਸਰਕਾਰਾਂ ਦੇ ਨਾਲ ਲੜਨੀ ਚਾਹੀਦੀ ਹੈ ਉਹ ਹਲੇ ਉੱਥੇ ਤੱਕ ਨਹੀਂ ਆਉਂਦੇ ਉਹ ਆਪਦਾ ਪੱਲਾ ਜਿਹਾ ਝਾੜਦੇ ਦਿਖਦੇ ਆ ਜਾਂ ਟਵਿੱਟਰ 'ਤੇ ਲੜਾਈਆਂ ਨੇ ਜਾਂ ਫਿਰ ਇੰਟਰਵਿਊਆਂ ਦੇ ਵਿੱਚ ਲੜਾਈਆਂ ਨੇ ਉਹ ਲੜਾਈ ਅਤੇ ਉਹਦੇ ਨਾਲ ਨਾਲ ਜਿਹੜਾ ਇਹ ਸਾਡਾ ਮੁੱਦਾ ਹੈ ਇਹਨੂੰ ਬੜੀ ਸੰਜੀਦਗੀ ਨਾਲ ਮੈਨੂੰ ਲੱਗਦਾ ਇਹਦਾ ਹੱਲ ਕਰਨਾ ਚਾਹੀਦਾ ਬਾਈ ਉਹਨੇ ਜਾ ਕੇ ਆਏ ਆ ਨਿਹੰਗ ਸਿੰਘ ਜਥੇਬੰਦੀਆਂ ਕੋਲ ਵੀ ਦੇਖੋ ਪਹਿਲੀ ਗੱਲ ਇਹ ਹੈ ਕਿ ਹਰ ਇੱਕ ਜਿਹੜੀ ਸਿੱਖ ਸੰਪਰਦਾਵਾਂ ਨੇ ਉਹ ਸਾਡੀਆਂ ਬੜੀਆਂ ਸਤਿਕਾਰਤ ਨੇ ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ ਉਹ ਸਾਡੇ ਨਾਲ ਆ ਕੇ ਖੜ੍ਹੇ ਆ ਇੱਕ ਤੋਮਰ ਨਾਲ ਖੇਤੀਬਾੜੀ ਮੰਤਰੀ ਨਾਲ ਜਿੱਦਾਂ ਦੱਸਿਆ ਬਾਈ ਉਹਨਾਂ ਨੇ ਕਿ ਫੋਟੋਆਂ ਆਪਾਂ ਸਾਰਿਆਂ ਨੇ ਦੇਖ ਹੀ ਲਈਆਂ ਵਾਇਰਲ ਹੋ ਗਈਆਂ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਪੂਰੀ ਜਥੇਬੰਦੀ ਹੈ ਜਿਹੜੀ ਆਪਾਂ ਉਹਨੂੰ ਹੀ ਉਹਦੇ 'ਤੇ ਲਾਂਛਣ ਲਾ ਦਈਏ ਵੀ ਇਹ ਜਥੇਬੰਦੀ ਸਾਰੀ ਹੀ ਦੀ ਸਾਰੀ ਰਲੀ ਹੋਈ ਹੈ ਉਹ ਬੰਦਾ ਇੱਕ ਵੀ ਹੋ ਸਕਦਾ ਕਿਉਂਕਿ ਇਹਦੇ 'ਚ ਜ਼ਰੂਰੀ ਨਹੀਂ ਹੁੰਦਾ ਕਿ ਮੇਰੇ ਨਾਲ ਦਾ ਬੰਦਾ ਕੀ ਕਰਦੇ ਉਹਦੇ ਲਈ ਮੈਂ ਵੀ ਦੋਸ਼ੀ ਹਾਂ ਤਾਂ ਕਰਕੇ ਇਹਦੀ ਸਾਰੀ ਚੀਜ਼ ਦੀ ਜਿਹੜੀ ਜਾਂਚ ਹੈ ਉਹ ਚੱਲ ਰਹੀ ਹੈ ਹੋ ਸਕਦਾ ਇੱਕ ਦੋ ਦਿਨਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸਮੀਕਰਨ ਹੋਰ ਵੀ ਬਦਲ ਜਾਣ ਸੋ ਇੱਕ ਤਾਂ ਜ਼ਿਆਦਾ ਕਾਹਲੀ 'ਚ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ ਗਰੁੱਪ ਨਹੀਂ ਬਣਾਉਣੇ ਚਾਹੀਦੇ ਤੁਹਾਨੂੰ ਵੀ ਪਤਾ ਸਵਾ ਸਾਲ ਦੇ ਨੇੜੇ ਤੇੜੇ ਹੋ ਗਿਆ ਸਾਲ ਇੱਥੇ ਹੋ ਗਿਆ ਉਦੋਂ ਪਹਿਲਾਂ ਪੰਜਾਬ ਸ਼ੁਰੂ ਕੀਤਾ ਕਿੰਨੇ ਸਾਡੇ 700 ਤੋਂ ਉੱਤੇ ਕਿਸਾਨ ਭਰਾ ਸ਼ਹਾਦਤਾਂ ਦੇ ਚੁੱਕੇ ਆ ਐਡੀ ਦੁੱਖ ਦੀ ਗੱਲ ਹੈ ਕਿ ਅੱਜ ਵੀ ਅਸੀਂ ਇੱਥੇ ਮੀਟਿੰਗ ਕਰ ਰਹੇ ਸੀ ਉਹਦੇ ਵਿੱਚ ਖਬਰ ਆ ਗਈ ਕਿ ਇੱਕ ਕਿਸਾਨ ਭਰਾ ਇੱਥੇ ਹੋਰ ਦੀ ਡੈਥ ਹੋ ਗਈ ਅਤੇ ਇਹ ਵੀ ਸਾਡੇ ਲਈ ਇੱਕ ਵੱਡਾ ਝਟਕਾ ਹੈ ਦੁੱਖ ਹੈ ਸਾਨੂੰ ਤਾਂ ਜਿੱਥੇ ਲੋਕ ਆਪਣੀਆਂ ਜਾਨਾਂ ਦੀ ਪਰਵਾਹ ਕਰੇ ਬਿਨਾਂ ਇਸ ਮੋਰਚੇ ਦੇ ਵਿੱਚ ਬੈਠੇ ਆ ਆਪਾਂ ਕੀਤੀ ਹੋਈ ਆਪਣੀ ਕੋਈ ਵੀ ਗੱਲ ਇਸ ਮੋਰਚੇ ਦੇ ਖਿਲਾਫ ਨਾ ਜਾਵੇ ਕਿਉਂਕਿ ਇਹ ਆਪਣਾ ਸਭ ਦਾ ਸਾਂਝਾ ਮੋਰਚਾ ਪੰਜਾਬ ਜੇ ਪਹਿਲੀ ਵਾਰੀ ਐਡੇ ਵੱਡੇ ਪੱਧਰ 'ਤੇ ਉੱਠ ਕੇ ਆਇਆ ਤਾਂ ਇਹਨਾਂ ਤਿੰਨ ਕਾਲੇ ਕਾਨੂੰਨਾਂ ਦੀ ਲੜਾਈ ਦੇ ਵਿੱਚ ਇੱਕਜੁੱਟ ਹੋ ਕੇ ਆਇਆ ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਕਿ ਕਿਵੇਂ ਅਸੀਂ ਇਹਨਾਂ ਨੂੰ ਪਾੜਨਾ ਆਪਾਂ ਨੂੰ ਸਭ ਨੂੰ ਸੋਚਣਾ ਚਾਹੀਦਾ ਅਕਾਲ ਪੁਰਖ ਮਹਾਰਾਜ ਬਹੁਤ ਵੱਡੀ ਸ਼ਕਤੀ ਹੈ ਜੇ ਬੇਅਦਬੀ ਹੋਈ ਹੈ ਦੋਸ਼ੀਆਂ ਨੂੰ ਸਜ਼ਾ ਮਹਾਰਾਜ ਨੇ ਵੀ ਦੇਣੀ ਹੈ ਧਰਨੇ ਵਾਲਿਆਂ ਨੇ ਵੀ ਕਮੇਟੀ ਬਣਾਤੀ ਸਰਕਾਰਾਂ ਏਜੰਸੀਆਂ ਵੀ ਆਪਣਾ ਕੰਮ ਕਰ ਰਹੀਆਂ ਨੇ ਥੋੜ੍ਹੇ ਆਪਾਂ ਨੂੰ ਠੰਮੇ ਦੇ ਨਾਲ ਚੱਲਣਾ ਚਾਹੀਦਾ ਜੀ ਤੁਹਾਨੂੰ ਇਹ ਲੱਗਦਾ ਹੈ ਕਿ ਫੋਟੋਆਂ ਬਹੁਤ ਜ਼ਿਆਦਾ ਬਿਸਾਬਤ ਕਰਦੀਆਂ ਨੇ ਕਿ ਸਿਰਫ ਫੋਟੋਆਂ ਦੇ ਆਧਾਰ ਤੇ ਫੈਸਲਾ ਹੋ ਸਕਦਾ ਕਿ ਉਹ ਬੰਦਾ ਸਹੀ ਹੈ ਜਾਂ ਗਲਤ ਹੈ ਕਿਉਂਕਿ ਫੋਟੋਆਂ ਤਾਂ ਤੁਹਾਡੀਆਂ ਵੀ ਹੋ ਸਕਦੀਆਂ ਮੇਰੀਆਂ ਵੀ ਹੋ ਸਕਦੀਆਂ ਸਾਡੇ ਕਿਸੇ ਦੀਆਂ ਵੀ ਕਿਸੇ ਦੇ ਨਾਲ ਵੀ ਸਾਹਮਣੇ ਆ ਸਕਦੀਆਂ ਨੇ ਤਾਂ ਕੀ ਲੱਗਦਾ ਤੁਹਾਨੂੰ ਨਹੀਂ ਵੀਰ ਅਸੀਂ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਹੈ ਕਿ ਅਸੀਂ ਕੌਣ ਹੁੰਦੇ ਹਾਂ ਕਿਸੇ ਨੂੰ ਦੋਸ਼ੀ ਸਾਬਤ ਕਰਨ ਵਾਲੇ ਜਾਂ ਬਰੀ ਕਰਨ ਵਾਲੇ ਵੀ ਇਹ ਜਾਂਚ ਦਾ ਵਿਸ਼ਾ ਬੜਾ ਸੰਜੀਦਾ ਮਸਲਾ ਹੈ ਬੇਅਦਬੀ ਦਾ ਮਸਲਾ ਨਾਲ ਜੁੜਿਆ ਹੋਇਆ ਜਿਹੜਾ ਲਗਾਤਾਰ 15 ਤੋਂ ਲੈ ਕੇ 7 ਸਾਲ ਦਾ ਇੱਕ ਸਮਾਂ ਹੋ ਗਿਆ ਕਦੇ ਕੋਈ ਇਨਸਾਫ ਨਹੀਂ ਹੋਇਆ ਇੱਕ ਲੋਕਾਂ 'ਚ ਰੋਹ ਵੀ ਹੈ ਗੁੱਸਾ ਵੀ ਹੈ ਸਾਡੇ ਲੋਕਾਂ 'ਚ ਤਾਂ ਫੁੱਟਮਾਂ 'ਤੇ ਨਹੀਂ ਆਪਾਂ ਜਾਂਦੇ ਫੁੱਟਮਾਂ ਕਿਸੇ ਦੀਆਂ ਵੀ ਕਿਸੇ ਨਾਲ ਹੋ ਸਕਦੀਆਂ ਬੰਦੇ ਨੇ ਉੱਥੇ ਅਸੀਂ ਕਹਿੰਦੇ ਹਾਂ ਜਾਂਚ ਮੰਗਦੀ ਹੈ ਗੱਲ ਜਾਂਚ ਹੋਣੀ ਚਾਹੀਦੀ ਹੈ ਜਿਵੇਂ ਜਸ ਨੇ ਦੱਸਿਆ ਕਿ ਇੱਥੇ ਇੱਕ 5 ਮੈਂਬਰੀ ਕਮੇਟੀ ਕਿਸਾਨ ਆਗੂਆਂ ਦੀ ਵੀ ਬਣੀ ਹੈ ਉਹ ਵੀ ਆਪਦੇ ਤੌਰ 'ਤੇ ਪੜਤਾਲ ਕਰ ਰਹੇ ਨੇ ਕਿ ਘਟਨਾ ਹੈ ਕੀ ਹੈ ਪੰਜਾਬ ਸਰਕਾਰ ਨੇ ਵੀ ਇਹਦੇ ਉੱਤੇ ਆਪਣਾ ਏਜੰਸੀਆਂ ਲਾਈਆਂ ਨੇ ਇਹਦੀ ਪੜਤਾਲ ਕੀਤੀ ਜਾਵੇ ਕਿ ਬੰਦਾ ਪੰਜਾਬ 'ਚੋਂ ਗਿਆ ਇਹਨੂੰ ਕੌਣ ਲੈ ਕੇ ਗਿਆ ਇਹਦੇ ਪਿੱਛੇ ਕੀ ਕਹਾਣੀ ਹੈ ਸੋ ਉੱਥੇ ਬੜੀਆਂ ਹੋਰ ਪਤਾ ਲੱਗ ਰਿਹਾ ਜਿਵੇਂ ਜਿਵੇਂ ਚਲੋ ਜਿਹੜੇ ਖੁਲਾਸੇ ਨੇ ਕੁਛ ਆਗੂ ਕਰਨਗੇ ਕਿ ਕਿਵੇਂ ਲੰਬੇ ਸਮੇਂ ਤੋਂ ਉੱਥੇ ਗਊਸ਼ਾਲਾ ਖੋਲ੍ਹੀ ਗਈ ਗਊਸ਼ਾਲਾ ਦਾ ਪ੍ਰਬੰਧ ਕਿਹਦੇ ਕੋਲ ਹੈ ਹਾਂ ਇਹ ਬੜਾ ਬੜਾ ਕੁਛ ਹੈ ਨਾ ਵੀ ਇਹਦੇ ਪਿੱਛੇ ਕਿਵੇਂ ਲਗਾਤਾਰ ਏਜੰਸੀਆਂ ਕੰਮ ਕਰ ਰਹੀਆਂ ਨੇ ਔਰ ਏਜੰਸੀਆਂ ਕਿਵੇਂ ਕਿਹਨੂੰ ਵਰਤ ਰਹੀਆਂ ਨੇ ਆਖਰ ਤਾਂ ਸਰਕਾਰ ਦਾ ਏਜੰਸੀਆਂ ਦਾ ਪੂਰਾ ਜ਼ੋਰ ਅੰਦੋਲਨ ਨੂੰ ਖਤਮ ਕਰਨ 'ਤੇ ਲੱਗਿਆ ਹੋਇਆ ਪਹਿਲਾਂ ਉਹਨਾਂ ਨੇ ਬਦਨਾਮ ਕਰਨਾ ਬਦਨਾਮ ਕਰਕੇ ਉਹਨਾਂ ਨੇ ਖਦੇੜਨਾ ਖਤਮ ਕਰਨਾ ਸੋ ਅਸੀਂ ਇਸ ਕਰਕੇ ਕਹਿੰਦੇ ਹਾਂ ਵੀ ਅਸੀਂ ਸਾਡੇ 'ਚੋਂ ਕੋਈ ਵੀ ਮੈਂ ਇਹ ਕਹਿੰਦਾ ਕਿ ਸਾਡੇ 'ਚੋਂ ਮੈਂ ਦੁਬਾਰਾ ਫਿਰ ਕਹਿੰਦਾ ਵੀ ਪਹਿਲਕਦਮੀ ਕਾਹਲੀ ਜਲਦੀ ਨਹੀਂ ਕਰਨੀ ਚਾਹੀਦੀ ਵੀ ਔਰ ਹਾਂ ਆਹ ਸਹੀ ਆਹ ਗਲਤ ਆ ਨਹੀਂ ਹੌਲੀ ਹੌਲੀ ਪੜਤਾਲ ਹੋਣੀ ਆ ਸਮੇਂ ਨੇ ਸਾਰਾ ਕੁਛ ਤੈਅ ਕਰ ਦੇਣਾ ਪਰ ਅੱਜ ਸਾਡੇ ਲੋਕਾਂ ਨੂੰ ਇੱਕਜੁੱਟ ਰਹਿਣ ਦੀ ਲੋੜ ਹੈ ਦੇਖੋ ਜਿਵੇਂ ਜੱਸੇ ਨੇ ਕਿਹਾ ਕਿ ਅਸੀਂ ਯਾਰ ਬਹੁਤ ਛੇਤੀ ਗਾਲਾਂ ਕੱਢਣ ਲੱਗ ਜਾਂਦੇ ਹਾਂ ਕਿਉਂਕਿ ਸਾਡੀ ਆਦਤ ਜੀ ਬਣ ਗਈ ਜੋ ਜੋ ਕੰਮ ਸਰਕਾਰਾਂ ਦਾ ਉਹ ਅਸੀਂ ਖੁਦ ਕਰ ਰਹੇ ਹਾਂ ਜੋ ਕੰਮ ਸਰਕਾਰਾਂ ਨੇ ਕਰਨਾ ਜੋ ਦਫਾੜ ਸਰਕਾਰਾਂ ਨੇ ਪਾਉਣਾ ਹੁੰਦਾ ਜੋ ਸੰਨ ਸਰਕਾਰਾਂ ਨੇ ਲਾਉਣਾ ਹੁੰਦਾ ਅਸੀਂ ਆਪ ਹੀ ਕਰਕੇ ਦਈਏ ਉਹਨਾਂ ਨੂੰ ਲੋੜ ਹੀ ਨਹੀਂ ਪੈਂਦੀ ਯਾਰ ਤਰਸ ਕਰੋ 700 ਦੇ ਕਰੀਬ ਸਾਡੀਆਂ ਜਾਨਾਂ ਚਲੀਆਂ ਗਈਆਂ ਬਿਲਕੁਲ ਅਸੀਂ ਅੰਦਰ ਬੈਠੇ ਮੀਟਿੰਗ ਕਰਦੇ ਸੀਗੇ ਇੱਕ ਸੁਨੇਹਾ ਆਇਆ ਕਿ ਕਿਸਾਨ ਦੀ ਮੌਤ ਹੋ ਗਈ ਪਟਿਆਲੇ ਜ਼ਿਲ੍ਹੇ ਦਾ ਕਿਸਾਨ ਅਤੇ ਉਹਦੇ ਘਰ ਜਦੋਂ ਖਬਰ ਜਾਊਗੀ ਇੱਥੇ ਇਹਨਾਂ ਸੜਕਾਂ 'ਤੇ ਬੈਠਾ 700 ਕਿਸਾਨ ਚਲਾ ਗਿਆ
ਤਰਸ ਕਰੋ ਯਾਰ, ਉਹ 70-70 ਸਾਲ ਦੇ 80-80 ਸਾਲ ਦੇ ਸਾਡੇ ਬਾਬੇ ਨੇ, ਸਾਡੀਆਂ ਮਾਵਾਂ ਨੇ, ਉਹ ਕਿਹਦੀ ਖਾਤਰ ਬੈਠੇ ਆ? ਇਸ ਮੋਰਚੇ ਨੂੰ ਬਚਾਉਣ ਖਾਤਰ ਬੈਠੇ ਆ, ਸਾਡੇ ਪੰਜਾਬ ਨੂੰ ਬਚਾਉਣ ਦੀ ਖਾਤਰ ਬੈਠੇ ਆ, ਹਰਿਆਣੇ ਵਾਲੇ ਬਜ਼ੁਰਗ ਹਰਿਆਣੇ ਨੂੰ, ਹਰ ਬੰਦਾ ਇੱਥੇ ਆਪਣੀ ਹੋਂਦ ਨੂੰ ਬਚਾਉਣ ਖਾਤਰ ਬੈਠਾ, ਆਪਣੀਆਂ ਨਸਲਾਂ ਦੀ ਖਾਤਰ ਬੈਠਾ। ਅਤੇ ਅਸੀਂ ਛੇਤੀ ਚੱਕ ਕੇ ਨਾਲ ਹੀ ਨਾਲ, ਇਹ ਮਾੜਾ ਜੀ, ਇਹ ਚੰਗਾ ਜੀ, ਅਸੀਂ ਇਹਦੇ ਨਾਲ ਹਾਂ ਜੀ, ਅਸੀਂ ਇਹਦੇ ਨਾਲ ਹਾਂ। ਦੇਖੋ ਵੀਰੇ, ਮੈਂ ਤਾਂ ਇੱਕ ਗੱਲ ਕਹਿਣਾ ਕਿ ਜਿਹੜਾ ਬੰਦਾ, ਪਹਿਲੀ ਗੱਲ ਤਾਂ ਇੱਥੇ BJP ਦਾ IT ਸੈੱਲ ਬਹੁਤ ਬੈਠਾ, ਤਕੜਾ ਮਜ਼ਬੂਤ IT ਸੈੱਲ ਆ ਉਹਨਾਂ ਕੋਲ, ਉਹਨਾਂ ਦਾ IT ਸੈੱਲ ਵੀ ਇਹ ਸਾਡੇ 'ਚ ਲਗਾਤਾਰ ਪੋਸਟਾਂ ਪਾ ਕੇ, ਟਿੱਪਣੀਆਂ ਕਰਕੇ, ਲਗਾਤਾਰ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਮੁਹਿੰਮ ਨੂੰ ਭਖਾਉਂਦਾ, ਉਹਨੂੰ ਫਿਰ ਵਾਇਰਲ ਕਰਦੇ ਆ, ਲੋਕਾਂ ਦੇ ਵਿੱਚ ਗੱਲ ਇੱਕ ਸੈੱਟ ਕਰ ਦਿੰਦੇ ਆ ਵਰਤਾਂਤ ਨੂੰ ਵੀ, ਹਾਂ ਦੇਖੋ ਜੀ ਇਹ ਤਾਂ ਆ ਆ ਆ ਆਹ ਸਹੀ ਆ ਅਤੇ ਆਹ ਗਲਤ ਆ, ਲੋਕ ਸਾਡੇ ਤੋਂ ਦਫਾਲ ਹੋ ਕੇ ਖੜ੍ਹ ਜਾਂਦੇ ਆ। ਹੁਣ ਮੈਂ ਜਿੱਦੇ ਪਹਿਲੇ ਦਿਨ ਘਟਨਾ ਵਾਪਰਦੀ ਆ, ਹਰ ਬੰਦੇ ਦਾ ਸਾਡਾ ਵੀ, ਮੈਂ ਕਹਿੰਦਾ ਹਰ ਬੰਦੇ ਦੇ ਮਨ 'ਚ ਸੀਗਾ ਵੀ ਹਾਂ ਯਾਰ ਬੇਅਦਬੀ ਹੋਈ ਹੈ, ਅਤੇ ਜਿਹੜਾ ਇਹ ਹੋਈ ਹੈ ਘਟਨਾ, ਕਿਉਂਕਿ ਸਾਡੇ ਮਨਾਂ ਦੇ ਵਿੱਚ ਗੁੱਸਾ ਹੈ, ਉਹ ਗੁੱਸਾ ਅੱਜ ਤਾਂ ਨਹੀਂ 7 ਸਾਲ ਦਾ ਭਰਿਆ ਪਿਆ ਯਾਰ, ਵੀ ਤੁਸੀਂ 432 ਵਾਰ ਬੇਅਦਬੀਆਂ ਹੋ ਗਈਆਂ, ਕੋਈ ਇਨਸਾਫ ਨਹੀਂ। ਅਤੇ ਉਹ ਗੁੱਸੇ ਦੇ ਵਿੱਚੋਂ ਹਰ ਬੰਦੇ ਨੂੰ ਲੱਗਦਾ ਸੀ ਵੀ ਹਾਂ ਯਾਰ ਇਹ ਤਾਂ ਸਰਕਾਰਾਂ ਨੇ ਤਾਂ ਕੋਈ ਇਨਸਾਫ ਦੇਣੇ ਨਹੀਂ, ਆਹ ਆਹ ਸਹੀ ਹੋਇਆ, ਪਰ ਉਹ ਬਥੇਰੇ ਬੰਦਿਆਂ ਨੇ ਉਹਦੀ ਬਿਆਨ ਠੋਕਤੇ ਵੀ ਨਹੀਂ ਜੀ ਆਹ ਤਾਂ ਕਮਾਲ ਕਰਤੀ, ਇਹ ਤਾਂ ਬੱਬਰ ਸ਼ੇਰ ਨੇ, ਤਾਂ ਦੂਜੇ ਦਿਨ ਫੋਟੋਆਂ ਆ ਗਈਆਂ, ਕਹਾਣੀ ਪਲਟ ਗਈ। ਹਾਂ ਇਹੀ ਗੱਲ ਆ ਕਿ ਫੋਟੋਆਂ, ਤੁਸੀਂ ਕਹਿ ਤਾ ਕਿ ਫੋਟੋਆਂ ਵਾਇਰਲ ਹੋਣ ਨਾਲ ਚੀਜ਼ ਬਦਲ ਗਈ, ਗੱਲ ਇਹ ਨਹੀਂ ਕਿ ਕੋਈ ਬੰਦਾ ਕਿਹਦੇ ਨਾਲ ਫੋਟੋ ਕਰਵਾ ਸਕਦਾ, ਕਿਸੇ ਦੀ ਕਿਸੇ ਨਾਲ ਵੀ ਹੋ ਸਕਦੀ ਹੈ, ਪਰ ਉਹ ਫੋਟੋਆਂ ਆਈਆਂ ਕਿਹੜੇ ਮੌਕੇ 'ਤੇ, ਸਟੈਪ ਬਾਈ ਸਟੈਪ ਦੇਖਣਾ ਚਾਹੀਦਾ ਕਿ ਪਹਿਲੇ ਦਿਨ ਸਨੈਰੀਓ ਕੁਛ ਹੋਰ ਬਦਲਦਾ, ਦੂਜੇ ਦਿਨ ਉਹ ਫੋਟੋਆਂ ਜੁਲਾਈ ਦੀਆਂ ਦੱਸੀਆਂ ਜਾਂਦੀਆਂ ਨੇ ਕਿ ਉਹ ਫੋਟੋਆਂ ਜੁਲਾਈ ਦੀਆਂ ਨੇ, ਅਤੇ ਅੱਜ ਤੱਕ ਉਹ ਫੋਟੋਆਂ ਵਾਇਰਲ ਕਿਉਂ ਨਹੀਂ ਹੋਈਆਂ, ਅੱਜ ਹੀ ਆ ਕੇ ਕਿਉਂ ਵਾਇਰਲ ਹੋਈਆਂ, ਇਹ ਚੀਜ਼ਾਂ ਕਿਵੇਂ ਏਜੰਸੀਆਂ ਕੈਪਚਰ ਕਰਦੀਆਂ ਨੇ, ਕਿਵੇਂ ਸਾਡੇ ਦਿਮਾਗਾਂ ਨਾਲ ਖੇਡਦੀਆਂ ਨੇ ਕਿ ਆਪਸ ਦੇ ਵਿੱਚ ਜਦੋਂ ਇਹ ਪੂਰੇ ਸਿਖਰ 'ਤੇ ਪਹੁੰਚ ਜਾਂਦੀ ਹੈ ਲੜਾਈ ਕਿ ਹੁਣ ਅਸੀਂ ਇਹਨਾਂ ਦੇ ਵਿੱਚ ਨਵਾਂ ਕੀ ਪਾਉਣਾ ਹੈ। ਤਾਂ ਮੈਨੂੰ ਇਸ ਗੱਲ ਦਾ ਵੀ ਡਰ ਹੈ ਕਿ ਇਹ ਜਿਹੜੀ ਹੁਣ ਚੰਗਿਆੜੀ IT ਸੈੱਲ ਨੇ, BJP ਨੇ ਇਹ ਲਾਈ ਹੈ, ਏਜੰਸੀਆਂ ਨੇ ਇਹ ਕੰਮ ਕੀਤਾ, ਇਹ ਕੋਈ ਹੋਰ ਰੂਪ ਵੱਡਾ ਨਾ ਲੈ ਜਾਵੇ, ਇਹ ਵੀ ਇੱਕ ਖਤਰੇ ਦੀ ਗੱਲ ਹੈ। ਸੋ ਸਭ ਨੂੰ ਸਾਂਭ ਕੇ ਚੱਲਣ ਦੀ ਲੋੜ। ਦੇਖੋ ਵੀਰ, ਜਦੋਂ 26 ਨਵੰਬਰ ਨੂੰ ਇੱਥੇ ਆਏ ਸੀ ਨਾ, ਰਾਤ ਨੂੰ ਅਸੀਂ ਇੱਥੇ ਪਹੁੰਚ ਗਏ ਸੀ, ਅਤੇ ਮੇਰੇ ਯਾਦ ਆ 27 ਜਾਂ 28 ਨਵੰਬਰ ਨੂੰ ਇੱਥੋਂ ਅਸੀਂ ਇੱਕ ਵੀਡੀਓ ਪਾਈ ਸੀ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੇ ਨਾਲ ਆ ਕੇ ਸਾਡਾ ਸਾਥ ਦੇ, ਅਤੇ ਇਹਨਾਂ ਨੇ 5-14 ਦਿਨਾਂ ਬਾਅਦ ਆਪਣੇ ਚੱਕੇ ਘੋੜੇ 'ਤੇ ਇੱਥੇ ਆ ਕੇ ਪਹੁੰਚ ਗਏ ਸੀ, ਅਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਬੈਠੇ ਆ। 28-29 ਜਨਵਰੀ ਨੂੰ BJP ਦੇ ਗੁੰਡਿਆਂ ਵੱਲੋਂ, RSS ਦੇ ਗੁੰਡਿਆਂ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਨਿੰਗ ਸਿੰਘਾਂ ਨੇ ਉਦੋਂ ਵੀ ਇਹ ਲਲਕਾਰ ਕੇ ਕਿਹਾ ਸੀਗਾ ਕਿ ਜੀ ਬਾਬਾ ਰਾਜਾ ਰਾਜ ਸਿੰਘ ਹੈ ਕਿ ਆ ਜਾਓ ਜੇ ਅੱਗੇ ਦੇਖਣੇ ਆ ਦੁਬਾਰਾ। ਸੋ ਅਸੀਂ ਕਿਸੇ ਚੀਜ਼ ਨੂੰ ਨਕਾਰ ਨਹੀਂ ਸਕਦੇ ਬਿਲਕੁਲ, ਪਰ ਇਹਦੀ ਹੁਣ ਦੇਖੋ ਗੱਲ ਵੀ ਇੱਕ ਕਹਿੰਦੇ ਹੁੰਦੇ ਆ ਵੀ ਜਦੋਂ ਕੋਈ ਵਿੱਚ ਬੰਦਾ ਇਸ ਤਰ੍ਹਾਂ ਦਾ, ਮੰਨ ਲਓ ਮਾੜਾ ਬੰਦਾ ਕੋਈ ਵੜਦਾ, ਤਾਂ ਕਈ ਵਾਰੀ ਅਸੀਂ ਸਮੁੱਚਿਆਂ ਨੂੰ, ਸਾਰਿਆਂ ਨੂੰ ਕਟਹਿਰੇ 'ਚ ਖੜ੍ਹਾ ਕਰ ਲੈਂਦੇ, ਅਸੀਂ ਕਹਿੰਦੇ ਸਾਰੀਆਂ ਨਹੀਂ ਹੋਈਆਂ ਜਥੇਬੰਦੀਆਂ ਨਹੀਂ, ਪਰ ਅਮਨ ਸਿੰਘ ਜਿਹੜਾ ਹੈਗਾ, ਮੰਨ ਲਓ ਕਿਤੇ ਮੈਂ ਸਰਕਾਰ ਨਾਲ ਮੀਟਿੰਗ ਕਰਨ ਜਾਂਦਾ, ਜਿਵੇਂ ਦੱਸਿਆ ਜਾ ਰਿਹਾ ਵੀ ਜੁਲਾਈ ਜਾਂ ਉਸ ਮਹੀਨੇ ਦੀ ਇਹ ਗੱਲ, ਤਾਂ ਉਹਨੂੰ ਜਨਤਕ ਕਰਨਾ ਚਾਹੀਦਾ ਸੀ ਬਿਲਕੁਲ ਵੀ ਭਾਈ ਮੈਂ ਕਿਸਾਨ ਬਿੱਲਾਂ ਨੂੰ ਲੈ ਕੇ, ਇਸ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲੈ ਕੇ ਮੈਂ ਮੀਟਿੰਗ ਕਰਨ ਗਿਆ ਖੇਤੀਬਾੜੀ ਮੰਤਰੀ। ਜਦੋਂ ਹੀ ਮੰਨ ਲਓ ਕੋਈ ਕਿਸਾਨ ਆਗੂ ਜਾਂਦੇ ਨੇ ਜਾਂ ਹੋਰ ਬੰਦਾ ਕੋਈ ਗਿਆ, ਜਾਂ ਬਾਬੇ ਲੱਖੇ ਵਰਗੇ ਜਾਂ ਹੋਰ ਪੰਜਾਬ ਦੇ ਵਿੱਚੋਂ ਸੰਤ ਸਮਾਜ ਜਾਂ ਹੋਰ ਬੰਦਿਆਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਗਏ, ਤਾਂ ਉਹਨਾਂ ਨੇ ਪਹਿਲਾਂ ਜਨਤਕ ਕੀਤਾ, ਮੀਡੀਆ ਨੂੰ ਦੱਸਿਆ, ਮੀਡੀਆ ਅੱਗੇ ਆਈ ਗੱਲ ਇਹ ਕਿ ਦੇਖੋ ਜੀ ਅਸੀਂ ਚੱਲੇ ਹਾਂ ਕਾਨੂੰਨਾਂ ਨੂੰ ਲੈ ਕੇ ਮੀਟਿੰਗ ਕਰ। ਹਾਂ ਇਹ ਗੱਲ ਨਿਕਲ ਕੇ ਜਦੋਂ ਇਹ ਘਟਨਾ ਵਾਪਰਦੀ ਹੈ, ਯਕਦਮ ਫੋਟੋਆਂ ਕਿੱਥੋਂ ਆ ਗਈਆਂ? ਦੂਜੇ ਦਿਨ ਪਹਿਲਾਂ ਫੋਟੋਆਂ ਕਿੱਥੇ ਪਈਆਂ ਸੀ, ਸਾਂਭੀਆਂ ਕਿੱਥੇ ਪਈਆਂ ਸੀ? ਤਾਂ ਇਹ ਅਮਨ ਸਿੰਘ ਦਾ ਜਵਾਬ ਦੇ ਹੈਗਾ, ਉਹ ਅਸੀਂ ਵੀ ਉਹਦੀਆਂ ਕਈ ਉਹਦੀਆਂ ਵੀਡੀਓ ਸੁਣ ਲਈਆਂ, ਉਹ ਕਹਿੰਦਾ ਮੈਂ ਦੱਸੂੰਗਾ, ਉਹਨੂੰ ਇਹ ਸਾਫ਼ ਕਰਨਾ ਚਾਹੀਦਾ ਵੀ ਤੂੰ ਦੱਸਿਆ ਕਿਉਂ ਨਹੀਂ ਭਾਈ, ਦੱਸ ਕੇ ਗਿਆ ਜੇ ਤੂੰ ਜਾਣਾ ਸੀ, ਜੀ ਸਦਕੇ ਜਾ, ਕਿਸਾਨ ਆਗੂ ਵੀ ਮੀਟਿੰਗਾਂ ਕਰਨ ਗਏ ਆ, ਤੂੰ ਵੀ ਆਦਤ ਤੌਰ 'ਤੇ ਜਾ ਸਕਦਾ, ਪੰਜਾਬ ਦਾ ਮੁੱਖ ਮੰਤਰੀ ਚੰਨੀ ਵੀ ਜਾਂਦਾ, ਕੈਪਟਨ ਵੀ ਉੱਥੇ ਮੀਟਿੰਗਾਂ ਹੁਣ ਵੀ ਕਰੀ ਜਾਂਦਾ, ਉਹ ਦੱਸ ਕੇ ਜਾਂਦੇ ਨੇ ਵੀ ਅਸੀਂ ਭਾਈ ਸਾਡੀ ਆਹ ਗੱਲ ਹੋਈ, ਅਮਿਤ ਸ਼ਾਹ ਨਾਲ ਸਾਡੀ, ਮੋਦੀ ਨਾਲ ਆਹ ਗੱਲ ਹੋਈ ਹੈ ਕਾਨੂੰਨਾਂ ਦੇ ਸੰਬੰਧ 'ਚ, ਤਾਂ ਫਰਜ਼ ਤਾਂ ਬਣਦਾ ਨਾ ਜਦੋਂ ਤੁਸੀਂ ਓਹਲਾ ਰੱਖੋਗੇ, ਲੁਕੋ ਕੇ ਰੱਖੋਗੇ ਗੱਲ ਨੂੰ,
ਜਦੋਂ ਗੱਲ ਖੁੱਲ੍ਹ ਕੇ ਸਾਹਮਣੇ ਆਊਗੀ ਉਹ ਵੀ ਤੁਹਾਡੇ ਵੱਲੋਂ ਨਹੀਂ, ਉਹ ਪਤਾ ਨਹੀਂ ਕਿੱਥੋਂ ਆਈ ਹੈ, ਤਾਂ ਫਿਰ ਤੁਹਾਡੀ ਜਵਾਬਦੇਹੀ ਬਣਦੀ ਹੈ। ਸੋ ਇੱਥੇ ਅਮਨ ਸਿੰਘ ਦੀ ਜਵਾਬਦੇਹੀ ਬਣਦੀ ਹੈ, ਉਹ ਪੂਰੇ ਸੰਗਤ ਨੂੰ ਲੋਕਾਂ ਨੂੰ ਇਹ ਸਾਫ ਕਰੇ ਕਿ ਮੇਰਾ ਜਾਣ ਦਾ ਮਕਸਦ ਕੀ। ਜਿਵੇਂ ਵਾਰ ਵਾਰ ਕਹਿ ਰਿਹਾ ਸੀ ਭਾਈ ਕੋਈ ਗੱਲ ਨਹੀਂ ਸੰਸਾਰ ਨੂੰ ਦੱਸਾਂਗੇ, ਕਿਉਂਕਿ ਸੰਸਾਰ ਫਿਰ ਇਹ ਮੰਗ ਕਰਦਾ ਭਾਈ, ਹਰ ਬੰਦੇ ਦਾ ਸਵਾਲ ਹੈ ਵੀ ਤੇਰਾ ਉੱਥੇ ਜਾਣਾ ਠੀਕ। ਅਸੀਂ ਫੋਟੋ ਨੂੰ ਫਿਰ ਮੈਂ ਦੁਬਾਰਾ ਇਸ ਗੱਲ 'ਤੇ ਉਹ ਕਰਦਾ, ਅਸੀਂ ਇਹ ਨਹੀਂ ਕਹਿ ਰਹੇ ਵੀ ਉਹ ਮਾੜਾ ਹੋ ਕੇ ਗਿਆ, ਪਰ ਉਹ ਸਪਸ਼ਟ ਕਰੇ ਗੱਲ ਨਾ। ਅਸੀਂ ਫੋਟੋਆਂ ਨੂੰ ਦੇਖ ਕੇ ਕਹਿੰਦੇ ਹਾਂ, ਫੋਟੋਆਂ ਬਥੇਰੇ ਬੰਦਿਆਂ ਨੇ ਬਥੇਰੇ ਬੰਦਿਆਂ ਨਾਲ ਹੁੰਦੀਆਂ ਨੇ। ਕੋਈ ਬੰਦਾ ਮੀਟਿੰਗ ਕਰਨ ਜਾਂਦਾ, ਕਿਸਾਨ ਆਗੂਆਂ ਦੀਆਂ ਕਿੰਨੇ ਬੰਦਿਆਂ ਨਾਲ ਫੋਟੋਆਂ ਹੋਣਗੀਆਂ, ਪੰਜਾਬ ਦੇ ਆਗੂਆਂ ਨਾਲ, ਸੈਂਟਰ ਦੇ ਕੇਂਦਰ ਦੇ ਆਗੂਆਂ ਨਾਲ। ਫੋਟੋ ਨੂੰ ਦੇਖ ਕੇ ਨਹੀਂ ਆਪਾਂ ਕਿਸੇ ਨੂੰ ਗਲਤ ਜਾਂ ਸਹੀ ਸਾਬਤ ਕਰ ਸਕਦੇ, ਪਰ ਇਹ ਗੱਲ ਇਹ ਸਵਾਲ ਨੇ, ਇਹ ਸਵਾਲਾਂ ਦਾ ਜਵਾਬ ਆ। ਅਤੇ ਉਹ ਇਹ ਵੱਡਾ ਸਵਾਲ ਹੈ, ਇਹਦੀ ਪੜਤਾਲ ਇਹ ਆ ਕਿ ਉਹ ਬੰਦਾ ਇੱਥੇ ਕਿਵੇਂ ਆਉਂਦਾ, ਉਹ ਬੰਦਾ ਇੱਥੇ ਕਿਹਦੇ ਕੋਲ ਰਹਿ ਰਿਹਾ ਸੀ, ਪਹਿਲੇ ਦਿਨਾਂ ਦੇ ਵਿੱਚ ਕਿਹਦੇ ਤੰਬੂ 'ਚ ਰਿਹਾ, ਉਹ ਬੰਦੇ ਦੀਆਂ ਜਿਹੜੀਆਂ ਕਾਲ ਡਿਟੇਲਾਂ ਨੇ ਫੋਨ ਦੇ ਉੱਤੇ ਉਹ ਕਿਹਦੇ ਨਾਲ ਗੱਲ ਕਰਦਾ ਸੀ। ਇਹ ਪੰਜਾਬ ਸਰਕਾਰ ਵੱਲੋਂ ਵੀ ਆਪਦੇ ਤੌਰ 'ਤੇ ਜਾਂ ਹੋਰ ਜਿਹੜੀ ਵੀ ਏਜੰਸੀ ਕੰਮ ਕਰ ਰਹੀ ਹੈ ਉਹਨਾਂ ਵੱਲੋਂ ਵੀ ਇਹ ਪੜਤਾਲ ਕਰਕੇ ਸੱਚ ਸਾਹਮਣੇ ਲਿਆਉਣਾ ਚਾਹੀਦਾ। ਦੇਖੋ ਮੈਨੂੰ ਲੱਗਦਾ ਕਿ ਜਿਹੜੀਆਂ ਜਿੱਦਾਂ ਆਪਾਂ ਕੇਂਦਰ ਦੀ ਕੋਈ ਏਜੰਸੀ ਦੀ ਗੱਲ ਕਰਾਂਗੇ ਜਾਂ ਕੇਂਦਰ ਸਰਕਾਰ ਦੀ ਗੱਲ ਕਰਾਂਗੇ, ਉਹਨਾਂ ਨੇ ਤਾਂ ਸਾਫ਼ ਕਰਨੀ ਹੈ ਗੱਲ, ਉਹ ਤਾਂ ਜੇ ਆਪ ਸਾਜਿਸ਼ ਦਾ ਇਹਦਾ ਹਿੱਸਾ ਨੇ, ਉਹਨਾਂ ਨੇ ਆਪ ਸਾਰਾ ਕਾਰਾ ਕਰਾਇਆ, ਉਹ ਕਦੋਂ ਸਾਹਮਣੇ ਲੈ ਕੇ ਆਉਣਾ ਸੱਚ ਵੀ ਕੀ ਹੈ। ਇਹ ਸੱਚ ਮੈਂ ਕਹਿੰਦਾ ਜੇ ਅੱਜ ਗ੍ਰਹਿ ਮੰਤਰੀ ਦਾ ਸੁਖਜਿੰਦਰ ਰੰਧਾਵੇ ਦਾ ਬਿਆਨ ਆਇਆ ਕਿ ਅਸੀਂ ਦੁੱਧ ਦਾ ਦੁੱਧ ਪਾਣੀ ਕਰਾਂਗੇ, ਅਸੀਂ ਜਾਂਚ ਕਰਾਵਾਂਗੇ, ਤਾਂ ਉਹ ਆਪਦੇ ਤੌਰ 'ਤੇ ਜਾਂਚ ਕਰਾਂਗੇ। ਇਹ ਗੱਲ ਨੂੰ ਸਾਹਮਣੇ ਲੈ ਕੇ ਦੇਖੋ, ਅਸੀਂ ਉਹਨਾਂ ਨੂੰ ਮਿਲ ਕੇ ਦੁਬਾਰਾ ਵੀ ਮਿਲਦੇ ਹਾਂ, ਕੱਲ੍ਹ ਨੂੰ ਵੀ ਮਿਲਣਾ, ਹੁਣ ਵੀ ਮਿਲਣਾ, ਚਾਹੇ ਸਾਡੀਆਂ 20 ਮੀਟਿੰਗਾਂ ਹੁਣ ਉਹਨਾਂ ਜਥੇਬੰਦੀਆਂ ਦੇ ਆਗੂਆਂ ਦੇ ਨਾਲ, ਨਿਹੰਗ ਸਿੰਘਾਂ ਦੇ ਨਾਲ। ਸਾਡਾ ਦੋਨੇ ਧਿਰਾਂ ਨੂੰ ਇੱਕੋ ਹੀ ਕਹਿਣਾ ਕਿ ਅਸੀਂ ਇਹਨੂੰ ਵਧਾਉਣਾ ਨਹੀਂ ਗੱਲ, ਅਸੀਂ ਦੋ ਗੱਲਾਂ ਕਰਨੀਆਂ, ਆਪਸ ਮੇ ਅਸੀਂ ਇਕੱਠੇ ਰਹਿਣਾ, ਮੋਰਚਾ ਸਰਕਾਰ ਦੇ ਖਿਲਾਫ਼ ਖੋਲ੍ਹਣਾ ਅਤੇ ਇਸ ਮਸਲੇ ਲਈ ਤਹਿ ਤੱਕ ਜਾਣਾ, ਕਿਉਂਕਿ ਇੱਦੂ ਜਿਵੇਂ ਜੱਸੇ ਨੇ ਕਿਹਾ ਕੱਲ੍ਹ ਨੂੰ ਵੱਡੀ ਘਟਨਾ ਵੀ ਵਾਪਰ ਸਕਦੀ ਹੈ, ਏਜੰਸੀਆਂ ਹੋਰ ਵੀ ਕੋਈ ਕਾਰਾ ਕਰਾ ਸਕਦੀਆਂ ਨੇ, ਵੀ ਇਸ ਮਸਲੇ ਲਈ ਤਹਿ ਤੱਕ ਜਾਣਾ, ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਹੋਇਆ ਕਿਵੇਂ ਹੈ, ਇਹਦੇ ਪਿੱਛੇ ਕੌਣ ਹੈ, ਕਿਹਦੀ ਸਾਜਿਸ਼ ਹੈ। ਇਹ ਦੋ ਗੱਲਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ। ਗੋਦੀ ਮੀਡੀਆ ਇੱਕ ਗੱਲ ਕਹਿੰਦਾ, ਇੱਕ ਮਿੰਟ, ਗੋਦੀ ਮੀਡੀਆ ਇੱਕ ਗੱਲ ਕਹਿੰਦਾ ਹੈ, ਸਾਰੇ ਉਹਨਾਂ ਨੇ ਚੈਨਲਾਂ ਨੇ ਗੱਲ ਚਲਾਈ, ਕਹਿੰਦੇ ਵੀ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਬੜੀ ਬਹਾਦਰ ਕੌਮ ਹੈ, ਕਹਿੰਦੇ ਵੀ ਜਿੰਨੇ ਵੀ ਉਹਨਾਂ ਨੇ ਵੀ ਮੋਦੀ ਸਰਕਾਰ ਖਰਾਬ ਉਹ ਲੜ ਰਹੀਆਂ ਨੇਗੀਆਂ, ਉਹਨਾਂ ਨੂੰ ਚੀਨ ਦੇ ਬਾਰਡਰ 'ਤੇ ਜਾ ਕੇ ਲੜਨਾ ਚਾਹੀਦਾ। ਅਸੀਂ ਵੀ ਉਹਨਾਂ ਨੂੰ ਜਾ ਕੇ ਇਹੀ ਗੱਲ ਕਹਿਣੀ ਆ ਸਾਡੇ ਸਤਿਕਾਰਯੋਗ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਤੁਸੀਂ ਬੜੇ ਬਹਾਦਰ ਹੋ, ਤੁਹਾਨੂੰ ਵੀ ਮੋਦੀ ਪ੍ਰਤੀ ਕੋਈ ਸਖ਼ਤ ਮੋਰਚਾ ਖੁੱਲ੍ਹਣਾ ਚਾਹੀਦਾ। ਹੁਣ ਜੇ ਗੋਦੀ ਮੀਡੀਆ ਇਹ ਗੱਲ ਕਹਿ ਰਿਹਾ, ਵਾਰ ਵਾਰ ਚੈਨਲਾਂ 'ਤੇ ਗੱਲ ਕਹਿ ਰਿਹਾ ਵੀ ਤੁਸੀਂ ਬੜੇ ਬਹਾਦਰ ਹੋ, ਤੁਹਾਨੂੰ ਤੁਸੀਂ ਜਾ ਕੇ ਚੀਨ 'ਤੇ ਆਪਣਾ ਜਿਹੜਾ ਚੀਨ ਦੇ ਬਾਰਡਰ 'ਤੇ ਜਾ ਕੇ ਚੀਨ ਨਾਲ ਲੜਾਈ ਕਰੋ। ਅਸੀਂ ਵੀ ਉਹਨਾਂ ਨੂੰ ਇਹ ਗੱਲ ਕਹਿਣੀ ਹੈ ਵੀ ਤੁਸੀਂ ਬੜੇ ਬਹਾਦਰ ਹੋ, ਤੁਸੀਂ ਆਪਸ ਦੇ ਵਿੱਚ ਜਿਹੜਾ ਲੜਨ ਦੀ ਬਜਾਏ ਤੁਸੀਂ ਵੀ ਜਿਹੜਾ ਸਰਕਾਰ ਖਿਲਾਫ਼ ਪੂਰਾ ਸਖ਼ਤ ਮੋਰਚਾ ਖੋਲ੍ਹੋ, ਕਿਉਂਕਿ ਉਹ ਬੜੇ ਬਹਾਦਰ ਉਹਨਾਂ ਸਰਕਾਰ ਡਰਦੀ ਹੈ। ਅਸੀਂ ਵੀ ਇਹ ਗੱਲ ਕਹਿਣੀ, ਜੋ ਮੀਡੀਆ ਕਹਿ ਸਕਦਾ ਤਾਂ ਅਸੀਂ ਵੀ ਉਹਨਾਂ ਕੋਲ। ਵੀਰੇ ਗੱਲ ਇਹ ਹੈ ਵੀ ਸਾਨੂੰ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਮਾਫ਼ ਹੀ ਨਹੀਂ ਕਰਨੀ ਜੇ ਅਸੀਂ ਇਸ ਮੋਰਚੇ 'ਤੇ ਨੁਕਸਾਨ ਖਾ ਗਏ ਨਾ, ਕੋਈ ਉਹਦਾ ਨਾ ਖਾਸ ਤਾਂ ਸਾਨੂੰ ਕੌਣ ਮਾਫ਼ ਕਰੂਗਾ। ਵੀ ਉਹ ਤੁਸੀਂ 10 ਮਹੀਨੇ ਉੱਥੇ 12 ਮਹੀਨੇ ਬੈਠ ਕੇ ਇੰਨੇ ਬੰਦਿਆਂ ਦੀਆਂ ਜਾਨਾਂ ਕਮਾ ਕੇ ਇੰਨਾ ਪੈਸਾ ਖਰਾਬ ਕਰਕੇ ਅਤੇ ਤੁਸੀਂ ਲੈ ਕੇ ਕੀ ਆਏ ਉੱਥੋਂ? ਆਪਸ ਮੇਂ ਛਿੱਤਰੋ ਛਿੱਤਰੀ ਹੋ ਕੇ ਆਏ ਹੈ, ਜੁੰਡੋ ਜੁੰਡੀ ਹੋ ਕੇ ਆਏ ਹੈ, ਕਿਉਂ ਯਾਰ? ਜਿਹੜਾ ਵੀ ਬੰਦਾ, ਮੈਨੂੰ ਲੱਗਦਾ ਕਿ ਜਿਹੜਾ ਬੰਦਾ ਅੱਜ ਆਪਸ ਮੇਂ ਵਿਰੋਧ ਕਰਦਾ, ਆਪਸ ਮੇਂ ਅਸੀਂ ਜੁੰਡੋ ਜੁੰਡੀ ਹੁੰਦੇ ਹਾਂ, ਉਹ ਬੰਦਾ ਮੋਰਚੇ ਦਾ ਸਕਾ ਨਹੀਂ ਹੈਗਾ, ਉਹ ਮੋਰਚੇ ਦੇ ਖਿਲਾਫ਼ ਹੈ। ਅਤੇ ਉਹਨੂੰ ਇਹ ਸਮਝ ਨਹੀਂ ਹੈਗੀ ਵੀ ਜਿਹੜੇ ਬੰਦੇ ਅੱਜ ਇਹ ਮਾਹੌਲ ਸਿਰਜਦੇ ਨੇ, ਅਸੀਂ ਕਿਸਾਨ ਜਥੇਬੰਦੀਆਂ ਦੇ ਖਿਲਾਫ਼ ਹੈ, ਅਸੀਂ ਨਿਹੰਗਾਂ ਦੇ ਖਿਲਾਫ਼ ਹੈ, ਅਸੀਂ ਨਿਹੰਗਾਂ ਦੇ ਨਾਲ ਹੈ, ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਹੈ, ਇਹ ਮਾਹੌਲ ਬਣਾਉਂਦੇ ਨੇ ਬੰਦੇ, ਕਿ ਉਹਨਾਂ ਦਾ ਪੰਜਾਬ ਨਹੀਂ, ਕਿ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਦਾ ਭਵਿੱਖ ਦਾ ਸਵਾਲ ਨਹੀਂ, ਕਿਉਂ ਕਰਦੇ ਹੋ ਯਾਰ? ਮੇਰੇ ਕਰਨੇ ਵੀ ਚਾਹੀਦੇ ਆ ਬਿਲਕੁਲ, ਇਹ ਵੀ ਅਸੀਂ ਸੁਝਾਅ ਕੇ ਰੱਖਿਆ ਸੀਗਾ ਮੀਟਿੰਗ ਦੇ ਵਿੱਚ। ਹਾਂ, ਮੀਟਿੰਗ 'ਚ ਅਸੀਂ ਰੱਖੀ ਸੀ। ਅਸੀਂ ਤਾਂ ਉਹੀ ਕਹਿੰਦੇ ਹਾਂ ਨਾ ਵੀ ਸਰਕਾਰ ਕੱਲ੍ਹ ਨੂੰ ਵੱਡੀ ਕੋਈ ਇੱਥੇ ਕਹਾਣੀ ਘੜ ਸਕਦੀ ਹੈ, ਇਹ ਸੰਕੇਤ ਨੇ ਇਹ ਚੀਜ਼ਾਂ, ਕਿਉਂਕਿ ਸਰਕਾਰ ਬਖਲਾਈ ਹੋਈ ਆ ਯਾਰ। ਤੁਸੀਂ ਦੇਖੋ ਇੱਥੋਂ ਬਹੁਲਾਟ ਦਾ ਪਤਾ ਲੱਗਦਾ ਵੀ ਸਾਡੇ ਲਖੀਮਪੁਰ ਦੇ ਵਿੱਚ ਕਿਸਾਨੋਂ ਦਰੜ ਕੇ ਮਾਰਤਾ, ਭਾਂਦੇ ਨੇ ਮੀਡੀਆ ਦੀ ਗੱਲ ਕੀਤੀ, ਉਹ ਮੀਡੀਆ ਉੱਥੋਂ ਉਹ ਉੱਥੇ ਕਿੱਥੇ ਮਰ ਜਾਂਦਾ ਫਿਰ ਜਾ ਕੇ, ਹੁਣ ਮੀਡੀਆ ਉਹਦੇ ਪਿੰਡ ਵੀ ਤੁਰਿਆ ਫਿਰਦਾ। ਅਗਲੀ ਗੱਲ ਆ ਜਿਹੜੇ ਲੱਗੇ ਹੋਏ ਨੇ, ਜੇ ਜਿਹੜੇ ਵੀ ਬੰਦੇ ਅੱਜ ਕਿਸਾਨ ਬਨਾਮ ਸਿੱਖ
सिख बनाम कामरेड जां दलित बनाम किसान कर रहे हैं ना। हुण मैं उन्होंने पूछना चाहना आ बड़ा इत्थे रौला पाया कई ने सारे एजेंसियां दे बंदे आ जिहड़े सानू पाड़ना चाहुंदे आ। आ जिहड़ी गल करदे आ जी दलितां ने इह दलित मारता तो जिन्हां ने मारिया उह कौन सी? उह वी रंगरेटे आ जाने जान बुझ के इस तरह का माहौल आ। एजेंसियां ने सरकारां ने उन्होंने तनखाह दिंदियां ने पैसे दिंदे ने मोटे जिहड़े काम लगातार जो कोई अजी घटना वापरदी है तो अग दे फूस किवें पा के लांबू लाउंदे आ किवें लोगों के मन के नफरत आ जिहड़ा जहर भरदे आ। ये सारे पंजाब दे विच वी बहुत बैठे बथेरे उन्होंने घरे जाके पहुँच गए दलित मारता जी मारन वाले कौन आ? देखो अपील साड़ी यह है भी साडा सब तो वड्डा कल नूं 21 तरीक है कल नूं सुप्रीम कोर्ट दे विच केस लग्या होया ते उस केस दा फैसला आना किसी ने पटीशन पाई आ भी ये जिहड़ा खाली कराया जाए। साडा यह है भी जे उत्थे कोई मान लो मोदी सुप्रीम कोर्ट राही ये फैसला ले आउंदे आ भी धरना चुका दिता जाए जे इत्थे साडी गिणती कोई थोड़ी होई पर असीं कित्थों खड़ांगे कित्थों टिकांगे साडी गिणती हुण सारे काम छड्ड दिओ। मेरी गल सुनो अज तुहानूं लगदा वी झोना वढ़न वाला पिआ फिर झोना बीजण जोग ना जमीनां वी नहीं रहिणगियां जे इत्थों असीं मार खा गए तां जां तुसीं गल कर लो आ देखो फरमान भी 17 तों वध जे माड़ा मोटा भी नवीं उत्ते असीं झोना नहीं चक्कणा 25 क्वांटल तों वध असीं खरीदना नहीं एक एकड़ दे विच्चों उह तां हुणी हदायतां कर रहे ने आपदियां शर्तां ला रहे ने सख्ताई कर रहे ने ते कल नूं तुसीं हर गए किहड़े झोने ते किहड़ियां सोड़ियां कणकां किहने खरीदणियां ने रलोंगे तुसीं? अच्छा एक चीज़ तुसीं सोशल मीडिया की गल की है कि उहदे नैगेटिव भावना वाले लोग ने जिहड़े आपस च इक दूजे के विरोधी बहुत हुंदे आ। ठीक है सीजन का टाइम चलता है लोग अपने खेतों में बिजी ने पर साडी लड़ाई खेतों की है जे साडे कोल खेत ही ना रहे तो फिर फसलां भी कित्थों आउणगियां। तो मैं सोशल मीडिया ते जिहड़े वीर ये लड़ाइयां लड़ रहे मैं उन्होंने एक बेनती करना चाहुंदा कि जदों कोई आगू तुहानूं सुनेहा दिंदा सोशल मीडिया के थ्रू कि भाई आपां अज दिल्ली नूं जाणा काफला लैके टिकरी नूं जाणा कुंडली नूं जाणा गाजीपुर नूं जाणा उदों लोकां दी गिणती बहुत घट जांदी है आउण च कि आपां एक बेनती कर दईए कि भाई असीं जाणा है उदां लोक सोशल मीडिया ते लड़न नूं बहुत मूहरे रहिंदे आ कि घरे बैठे भी आह बंदा ठीक है जी इन्हां ने वधिया इंसाफ कीता इह जी कामरेड ने इह दूजे आ जी तीजे इन्हां ने मोर्चे नूं ढा लाती। मैनू लगता सोशल मीडिया का सही उपयोग करना चाहिए जे कोई गल उ चंकी आगू थोनू बेनती करता कि सब तो पहला साड़ा मोर्चा जोड़ा सूँ सब तो जरूरी है हर एक काम तो उदों भी जी सोशल मीडिया से अपना मीडिया का भी अपना पहला सवाल यही होंगे कि सोशल मीडिया से एक जंग छिड़ गई सोशल मीडिया के जोड़े लोग ने सोशल मीडिया कौन चला असी चला सारे उन्होंने संजीदगी सोचना चाहिए कि जे सूँ कोई कॉल आँदी है मैसेज मिलता है तो सूँ उत्थे तक भी पहुँच करनी चाहिए है कि हाँ हुण हर एक पिंड च गल चलती है कि कट घट गया कट घट गया। सब तो वड्डा सवाल सी कि बाई ने भी अंदर यह गल कही है कि जथेबंदियों भी तुम 100 बंदे की तो कम से कम फोर्स तैयार करो ना जो थोड़ा केडर होगा 5-5 बंदे भी नहीं आते तुम 32 हो कोई भी इदा की घटना वापरे कोई उन्हों ड्यूटियां लाओ दिन पर रात 50 बंदे दिने 50 बंदे रात को इतने असी यह गल कहने कि असी मुंडे दे सकते हैं कि तुम ड्यूटियां लाओ कि थोड़ी जिम्मेवारी है जे असी जिम्मेवारी नहीं समझांगे एक केडर इदा का तैयार एक अपनी फोर्स इदा की तैयार नहीं करांगे तो इन्हां लोगों को मौका मिल जूगा ये आने वाले दिनों भी इदा दियां शरारतां ने करन लई तैयार रहणगे जिवें अग्गां ला देणियां स्टार्टिंग पहलां शराब दियां बोतलां सट के जांदे रहे है वह चीज़ां छोटियां रह गईयां हुण ये वड्डियां चीज़ां वल हो गए। सो सानू असी बेनती की अज जथेबंदियों नूं भी तुसीं कोई 100 बंदे का ग्रुप जरूर तैयार करो जां सानू इस चीज़ की जिम्मेवारी दो असी इत्थे आपदे वल्लों नौजवानों की जिहड़ी ड्यूटी लाउंदे आ इस करके तां पिटदे आ कि लगातार साडी होंद ते हमले ने साडे इतिहास ते हमले ने साडे सभ्याचार ते हमले ने साडियां बोलियां ते हमले ने। देखो लगातार किवें उह एक तो एक हमला कर रहे ने अद्धा पंजाब साडा BSF दे अधीन करता दब लिया एक तरह दे नाल अगला फरमान अज कल CBSE बोर्ड ने कहता भी जिहड़ा अंग्रेजी है ते हिंदी है वह लाजमी विषय वालों पढ़ाया जाऊगा पंजाबी है कोई तमिल है कन्नड़ है तेलगू है मलयालम है वह नहीं है
ਤੁਹਾਡੀ ਆਪਣੀ ਚੋਇਸ ਹੋਊਗੀ ਤੁਸੀਂ ਰੱਖ ਤੁਸੀਂ ਤੁਸੀਂ ਵਾਧੂ ਵਿਸ਼ੇ ਦੇ ਤੌਰ ਤੇ ਰੱਖ ਸਕਦੇ ਹੋ। ਹਾਂ, ਜਦੋਂ ਕਿ ਸਿੱਖਿਆ ਦਾ ਜਿਹੜਾ ਖੇਤਰ ਹੈ ਜਾਂ ਬੋਲੀ ਦਾ ਖੇਤਰ ਆ, ਉਹ ਸੂਬਾ ਸੂਬੇ ਦੇ ਅਧਿਕਾਰ ਚ ਆਉਂਦਾ, ਅਧਿਕਾਰ ਖੇਤਰ ਚ ਆਉਂਦਾ। ਸੂਬਾ ਤੈਅ ਕਰੂਗਾ ਵੀ ਸਾਡੀ ਪੰਜਾਬੀ ਹੈ, ਕਰਨਾਟਕਾ ਤੈਅ ਕਰੂਗਾ ਸਾਡੀ ਕੰਨੜ ਹੈ, ਕੋਈ ਤਾਮਿਲ ਹੈ ਤਾਮਿਲਨਾਡੂ ਵਾਲਿਆਂ ਦੀ, ਅਤੇ ਵੀ ਅਸੀਂ ਇਹਨੂੰ ਜ਼ਰੂਰੀ ਵਿਸ਼ੇ ਵੱਲੋਂ ਪੜ੍ਹਾਉਣਾ। ਪਰ ਇਹ ਸਾਡੇ ਲੋਕ ਸੁੱਤੇ ਪਏ ਆ, ਅਤੇ ਵੀ ਅੰਗਰੇਜ਼ੀ ਹਿੰਦੀ ਅੰਗਰੇਜ਼ੀ ਹਿੰਦੀ, ਅਸੀਂ ਇਹ ਨਹੀਂ ਕਹਿੰਦੇ ਅੰਗਰੇਜ਼ੀ ਹਿੰਦੀ ਮਾੜੀ ਹੈ, ਪੜ੍ਹੋ ਸਿੱਖੋ, ਸਿੱਖਣੀਆਂ ਚਾਹੀਦੀਆਂ ਜਵਾਨਾਂ ਭਾਸ਼ਾਵਾਂ ਦੂਜੀਆਂ ਵੀ ਸਾਰੀਆਂ। ਇਸੇ ਲਈ ਮੈਂ ਅੱਜ ਮੇਰੀ ਸਰਦਾਰ ਪ੍ਰਗਟ ਸਿੰਘ ਜਿਹੜੇ ਸਿੱਖਿਆ ਮੰਤਰੀ ਵੀ ਨੇ, ਖੇਡ ਮੰਤਰੀ ਵੀ ਨੇ, ਉਹਨਾਂ ਨਾਲ ਵੀ ਗੱਲ ਹੋਈ ਸੀ ਕਿ ਤੁਸੀਂ ਜੀ ਇਸ ਬਦਲੇ ਕੀ ਕਰ ਰਹੇ ਹੋ ਇਹਦੇ ਲਈ। ਉਹ ਕਹਿੰਦੇ ਵੀ ਅਸੀਂ CBSE ਬੋਰਡ ਨੂੰ ਚਿੱਠੀ ਵੀ ਲਿਖੀ ਹੈ, ਅਤੇ ਅਸੀਂ ਆਉਣ ਵਾਲੇ ਦਿਨਾਂ ਸ਼ਾਸਨ ਹੈ ਉਹਦੇ 'ਚ ਵੀ ਇਹ ਮਤੇ ਲੈ ਕੇ ਆਵਾਂਗੇ ਕਿ ਇਹ ਮਸਲਿਆਂ ਨੂੰ ਲੈ ਕੇ ਕਿ ਜਿਹੜੇ ਸਾਡੇ ਸੱਭਿਆਚਾਰ ਸਾਡੀ ਬੋਲੀ 'ਤੇ ਹਮਲੇ ਹੋ। ਦੇਖੋ, ਆਹ ਮੇਰੇ ਨਾਲ ਜੱਸ ਬੈਠਾ, ਇਹ ਵੀ ਮਾਂ ਬੋਲੀ ਦਾ ਮਤਲਬ ਕਿ ਦਿੱਤਾ ਆਪਾਂ ਕਹਿ ਲਈਏ ਖਾਂਦਾ, ਜਾਂ ਮਾਂ ਬੋਲੀ ਨੇ ਹੀ ਇਹ ਬਿਲਕੁਲ ਜੱਸੇ ਨੂੰ ਜੱਸ ਬਾਜਵਾ ਬਣਾਇਆ ਜੀ। ਉਹਦੀਆਂ ਉਹਦੇ ਸ਼ਬਦਾਂ ਨੂੰ, ਉਹਦੀਆਂ ਤਰਜ਼ਾਂ ਨੂੰ, ਉਹਦੀਆਂ ਕਵਿਤਾ ਗੀਤਾਂ ਨੂੰ ਗਾ ਕੇ ਜੱਸਾ ਇੱਥੇ ਤੱਕ ਆਇਆ। ਗਾਇਕ ਹੈਗੇ ਨੇ ਜਿਹੜੇ ਸਮੇਂ ਸਮੇਂ 'ਤੇ ਮਾਂ ਬੋਲੀ ਲਈ ਆਵਾਜ਼ ਬੁਲੰਦ ਕਰਦੇ ਨੇ, ਪਰ ਜਿਹੜੇ ਸਭ ਤੋਂ ਵੱਡੀ ਗੱਲ ਹੈ, ਜਿਹੜੇ ਸਾਡੇ ਬੁੱਧੀਜੀਵੀ ਨੇ, ਲੇਖਕ ਨੇ, ਕਹਾਣੀਕਾਰ ਨੇ, ਜਾਂ ਮੈਂ ਬਹੁਤ ਵਾਰੀ ਸੁਰਜੀਤ ਪਾਤਰ ਜੀ ਨੂੰ ਮਿਲਿਆ, ਚੇਅਰਮੈਨ ਨੇ, ਉਹਨਾਂ ਕੋਲ ਮੈਂ ਲਗਾਤਾਰ ਇਹ ਗੱਲ ਉਠਾਉਂਦਾ ਰਿਹਾ ਕਿ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਆਵਾਜ਼ ਉਠਾਓ। ਤੁਹਾਡੀ ਉਠਾਈ ਹੋਈ ਆਵਾਜ਼ ਤੁਸੀਂ ਸਰਕਾਰ ਨਾਲ ਮੀਟਿੰਗ ਕਰ ਸਕਦੇ ਹੋ, ਤੁਹਾਡੀ ਉਠਾਈ ਹੋਈ ਆਵਾਜ਼ ਉੱਪਰ ਤੱਕ ਜਾਊ। ਤੁਹਾਡਾ ਕਿੰਨਾ ਔਰਾ ਹੈ, ਕਿੰਨੇ ਤੁਹਾਡੇ ਲੇਖਕ ਨੇ, ਸਾਰਿਆਂ ਨੂੰ ਲੇਖਕਾਂ ਨੂੰ ਇਕੱਠੇ ਕਰਕੇ ਆਵਾਜ਼ ਬੁਲੰਦ ਕੀਤੀ ਜਾਵੇ। ਪਰ ਕਾਰਨ ਵੀਰ ਪਤਾ ਕੀ ਹੋ ਜਾਂਦਾ ਕਿ ਜਿਹੜੀ ਕੁਰਸੀ ਆ ਨਾ, ਜਦੋਂ ਕਿ ਬੰਦਾ ਕੁਰਸੀ ਨਾ ਅਹੁਦੇ ਨਾਲ ਚਿੰਬੜ ਜਾਂਦਾ, ਮੰਨ ਲਓ ਕੋਈ ਚੇਅਰਮੈਨ ਬਣ ਗਿਆ, ਕੋਈ ਪ੍ਰਧਾਨ ਬਣ ਗਿਆ, ਉਹਦੀਆਂ ਫਿਰ ਉਹਦੇ ਹਿੱਤ ਹੁੰਦੇ ਨੇ, ਨਿੱਜੀ ਕੰਮ ਹੁੰਦੇ ਨੇ ਸਰਕਾਰਾਂ ਤੱਕ, ਉਹ ਕੰਮਾਂ ਨੂੰ ਲੈਣ ਦੀ ਖਾਤਰ ਸਾਰੇ ਚੁੱਪ। ਤੁਹਾਨੂੰ ਉਦਾਹਰਨ ਦਿੰਦਾ, ਪਿੱਛੇ ਜਿਹਾ ਰੌਲਾ ਪਿਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ, ਪੰਜਾਬ ਪਿੱਠ ਭੂਮੀ ਤੋਂ ਨੇ, ਪੰਜਾਬੀ ਨੇ, ਰਹੇ ਨੇ ਪੁਰਾਣੇ, ਪਰ ਉਹਨਾਂ ਨੇ ਕਦੇ ਇਸ ਪ੍ਰਤੀ ਆਵਾਜ਼ ਨਹੀਂ ਉਠਾਈ ਵੀ ਯਾਰ ਤੁਸੀਂ ਪੰਜਾਬ ਦੀ ਯੂਨੀਵਰਸਿਟੀ ਹੈ ਚੰਡੀਗੜ੍ਹ, ਅਤੇ ਪੰਜਾਬ ਦੀ ਯੂਨੀਵਰਸਿਟੀ ਨੂੰ ਕੀ ਬਣਾਤਾ, ਇੱਥੋਂ ਪੰਜਾਬੀ ਵੀ ਖਤਮ, ਇੱਥੋਂ ਪੰਜਾਬੀ ਜਿਹੜੇ ਲੈਕਚਰਾਰ ਆ, ਪ੍ਰੋਫੈਸਰ ਆ, ਉਹ ਵੀ ਖਤਮ, ਸਾਰਾ ਕੁਝ ਖਤਮ ਕਰ ਰਹੇ ਹੋ ਪੰਜਾਬੀਆਂ ਦਾ ਤੁਸੀਂ ਇੱਥੋਂ। ਕਾਰਨ ਕੀ ਸੀ, ਕਿਸੇ ਦੇ ਘਰ ਵਾਲੀ ਉੱਥੇ ਲੈਕਚਰਾਰ ਲੱਗੀ ਹੋਈ ਹੈ, ਕਿਸੇ ਦੀ ਕਲਰਕ ਲੱਗੀ ਹੋਈ ਹੈ, ਕੋਈ ਉੱਥੇ ਯੂਨੀਵਰਸਿਟੀ ਦੇ ਵਿੱਚ ਮਤਲਬ ਕਿ ਆਪਣਾ ਦੂਸਰਾ ਮਕਾਨ ਲੈ ਕੇ ਰਹਿ ਰਿਹਾ, ਉਹ ਯਾਰ ਮੈਨੂੰ ਇੱਥੋਂ ਕੱਢ ਨਾ ਦੇਣ, ਮੇਰੇ ਘਰ ਵਾਲੀ ਉਹਨਾਂ ਕੱਢ ਕੇ ਕਿਸੇ ਪਾਸੇ ਹੋਰ ਕਰ ਦੇਣ, ਉਹ ਇਸ ਕਰਕੇ ਵੀ ਚੁੱਪ ਹੋ ਜਾਂਦੇ ਨੇ। ਸੋ ਯਾਰ ਕਿੰਨਾ ਜਿਹੜੀ ਬੋਲੀ ਨੇ, ਜਿਹੜੇ ਸਮਾਜ ਨੇ, ਜਿਹੜੇ ਖਿੱਤੇ ਨੇ, ਤੁਹਾਨੂੰ ਐਡਾ ਵੱਡਾ ਨਾਂ ਰੁਤਬਾ ਸਮਾਜ ਦੇ ਵਿੱਚ ਇੱਜ਼ਤ ਬਖਸ਼ੀ ਹੈ, ਪੈਸਾ ਸ਼ੋਹਰਤ ਬਖਸ਼ੀ ਹੈ, ਉਹਦੇ ਲਈ ਤੁਸੀਂ ਚੁੱਪ ਹੋ ਜਾਂਦੇ ਹੋ ਸਿਰਫ ਇੰਨੀਆਂ ਗੱਲਾਂ ਕਰਕੇ ਯਾਰ ਵੀ ਹਾਂ ਸਾਡਾ ਨਾ ਕਦੇ ਕੋਈ ਨੁਕਸਾਨ ਹੋ ਜਾਵੇ। ਸੋ ਇਹਦੇ ਲਈ ਜਿੰਨੇ ਆ ਬੰਦੇ ਚੁੰਬੜੇ ਹੋਏ ਨੇ, ਇਹ ਕਿਸੇ ਬੰਦੇ ਨੇ ਕਿਹਾ ਸੀ ਬੁੱਧੀਜੀਵੀ ਨਹੀਂ, ਕਹਿੰਦੇ ਬੁੱਧੀ ਨੂੰ ਜਿਵੇਂ ਆਪਾਂ ਕਹਿੰਦੇ ਜੀਵੀ ਚੁੰਬੜ ਗਈ, ਜੀਵ ਚੁੰਬੜੇ ਹੋਏ ਨੇ ਇਹਨਾਂ ਦੇ ਦਿਮਾਗਾਂ ਨੂੰ, ਇਹ ਉਹ ਲੋਕ ਬਣ ਗਏ, ਫਰਜ਼ ਬਣਦਾ ਨਾ ਇਹਨਾਂ ਲੋਕਾਂ ਦਾ, ਆਵਾਜ਼ ਇਹ ਲੋਕ ਉਠਾਉਂਦੇ ਨੇ। ਹੁਣ ਤੁਸੀਂ ਦੇਖੋ, ਇਹ ਤਾਂ ਗੱਲ ਸਾਹਮਣੇ ਆਈ ਆ ਹੁਣ ਅੱਜ ਮੀਡੀਆ 'ਚੋਂ ਆਏ ਵੀ CBSE ਬੋਰਡ ਨੇ ਕੀ ਫਰਮਾਨ ਜਾਰੀ ਕਰਤਾ, ਜਦੋਂ ਕਿ ਇਹਨਾਂ ਦਾ ਫਰਜ਼ ਬਣਦਾ ਜਿੰਨੇ ਆ ਬੁੱਧੀਜੀਵੀ ਲੇਖਕ ਨੇ ਜਾਂ ਹੋਰ ਨੇ ਸਾਰੇ ਇਕੱਠੇ ਹੋਏ ਵੀ ਤੁਸੀਂ ਆਪਣੇ ਲੋਕਾਂ 'ਚ ਲੈ ਕੇ ਜਾਓ ਵੀ ਭਾਈ ਆਪਣੀ ਜ਼ਬਾਨ ਨੂੰ, ਆਪਣੇ ਸੱਭਿਆਚਾਰ ਨੂੰ ਖਤਮ ਕਰ ਰਹੇ, ਉੱਠ ਕੇ ਲੋਕੋ ਲੜੋ, ਦੱਸੋ ਕਿਹੜਾ ਬੰਦਾ ਲੜਨ ਨੂੰ ਤਿਆਰ। ਨਹੀਂ, ਮੋਰਚਾ ਖੁੱਲ੍ਹਣਾ ਚਾਹੀਦਾ ਬਾਈ ਜੀ, ਜਿਵੇਂ ਸੈਨੇਟ ਦੀ ਬਾਈ ਨੇ ਗੱਲ ਕੀਤੀ ਨਾ ਕਿ ਇਲੈਕਸ਼ਨ ਦਾ ਇੱਕ ਮੋਰਚਾ ਖੁੱਲ੍ਹਿਆ, ਤਾਂ ਇਹਦਾ ਸਾਡੀ ਇਹ ਸਾਡੀ ਅਸਲ ਪਹਿਚਾਣ ਹੈ ਪੰਜਾਬੀ ਮਾਂ ਬੋਲੀ ਦੁਨੀਆ 'ਚ, ਜੇ ਅਸੀਂ ਕਹਿੰਦੇ ਹਾਂ ਸਾਡਾ ਪਰਚਮ ਝੂਲਦਾ, ਤਾਂ ਉਹ ਸਾਡੀ ਬੋਲੀ ਕਰਕੇ, ਸਾਡੇ ਸੱਭਿਆਚਾਰ ਕਰਕੇ, ਜਿਹੜਾ ਇੱਕ ਸਾਡਾ ਇਤਿਹਾਸ ਹੈ, ਚਾਹੇ ਉਹ ਸਾਡੇ ਗੁਰੂਆਂ ਦਾ ਇਤਿਹਾਸ ਹੈ। ਹੁਣ ਆਪਾਂ ਬਾਹਰਲੇ ਜਵਾਕਾਂ ਦੀ ਗੱਲ ਕਰ ਲੈਂਦੇ ਹਾਂ ਕਿ ਉਹ ਉੱਧਰਲੇ ਮਾਹੌਲ 'ਚ ਪਲੇ ਹੈ, ਉੱਧਰਲੇ ਮਾਹੌਲ 'ਚ ਵੱਡੇ ਹੋਏ ਹੈ, ਚਲੋ ਉਹਨਾਂ ਦੀ ਮਜਬੂਰੀ ਹੈ, ਇੱਥੇ ਤਾਂ ਸਾਨੂੰ ਕੋਈ ਮਜਬੂਰੀ ਨਹੀਂ। ਬਾਹਰਲੇ ਆਪਦੇ ਜਵਾਕ ਇੱਥੇ 5-5 ਸਾਲ ਛੱਡਦੇ ਆ ਵੀ ਸਾਡੇ ਬੱਚੇ ਨੂੰ ਪੰਜਾਬੀ ਬੋਲਣੀ ਆ ਜਾਵੇ। ਹੁਣ ਸਾਡੇ ਜਿਹੜੇ ਜਵਾਕਾਂ ਦਾ ਹਾਲ ਹੈ ਸ਼ਹਿਰਾਂ 'ਚ ਜਿਹੜੇ ਰਹਿੰਦੇ ਆ, ਲਿਖਣੀ ਤਾਂ ਪੰਜਾਬੀ ਬਿਲਕੁਲ ਆਉਂਦੀ ਹੋਣੀ ਉਹਨਾਂ ਨੂੰ, ਜਿਹੜੀ ਅੱਜ ਦੀ ਹਕੀਕਤ ਹੈ। ਹੁਣ ਉਹ ਜਿਹੜੀਆਂ ਸਕੂਲਾਂ 'ਚ ਕੌਨਵੈਂਟਾਂ 'ਚ ਪੜ੍ਹਦੇ ਆ ਅਤੇ ਉਹ ਬੋਲਦੇ ਵੀ ਹੋਰ ਕਿਵੇਂ ਦੀ ਪੰਜਾਬੀ ਹੈ, ਫਰਕ ਇੱਥੇ ਵੀ ਆ ਗਿਆ। ਜੇ ਹੁਣ ਸਾਡੇ ਸਰਕਾਰੀ ਸਕੂਲਾਂ 'ਚੋਂ ਵੀ ਜਾਂ ਹੋਰ ਜਿਹੜੇ ਸਕੂਲ ਨੇ ਉਹਨਾਂ 'ਚੋਂ ਵੀ ਪੰਜਾਬੀ ਨੂੰ ਲਾਜ਼ਮੀ ਦੀ ਥਾਵੇਂ
एक सिलेक्टेड विशा कर देंगे तो न्याणे जदों एक बच्चा जो स्कूल चो लगता तो जमा कोरी स्लेट वर्गा हुंदा जो जो कुछ उन्हूं स्कूल चो सिखाया जाता जे असी फटियां लिखते रहे हैं तो वह सारी जिंदगी अखीरली दम तक साडियां चीज़ां साडे जहन च रहणगियां। हुण जदों बच्चे नूं स्कूल च ग्रो ही उन्हां बोलियां नाल कीता जाऊगा असी किसे दी निंदिया नहीं करते पर साडी अपनी बोली है जिहड़ी जदों उन्हूं पिछे रख दिता जाऊगा तां तुसीं आप ही सोच के देखो कि वह बच्चा किन्ना क कल पंजाबी कहाउण दा हकदार होगा किन्ना क उन्हूं साडे सभ्याचार बारे पता होगा किन्ना क उन्हूं साडे गुरुआं बारे पता होगा किन्ना क उन्हूं साडे शहीदां योधियां बारे पता होगा। सो ये एक वड्डा संजीदा मुद्दा जिहदे ते जिवें सैनेट ते तां आपां मोर्चा खोलता सी सारे असीं भी बाई उन्हें जाके आए ने ਇਹਦੇ 'ਤੇ ਵੀ ਬਾਈ ਉਹਨੇ ਤਾਂ ਪਹਿਲਾਂ ਲੜਾਈ ਲੜਦੇ ਰਹੇ ਆ ਪੰਜਾਬੀ ਮਾਂ ਬੋਲੀ ਦੀ। ਜੇ ਅਸੀਂ ਇਸ ਗੱਲ ਦਾ ਵੀ ਯਕੀਨ ਦਿਵਾਉਂਦੇ ਹਾਂ ਕਿ ਜੇ ਸਰਕਾਰ ਨੇ ਜਾਂ ਜਿਨ੍ਹਾਂ ਦੀ ਅਸੀਂ ਗੱਲ ਕੀਤੀ ਆ ਲੇਖਕ ਨੇ ਜੇ ਕੋਈ ਉਹਨਾਂ ਨੇ ਮੋਰਚਾ ਨਾ ਖੋਲਿਆ ਤਾਂ ਅਸੀਂ ਇਸ ਚੀਜ਼ ਲਈ ਪੂਰੇ ਵਚਨਬੱਧ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਾਨੂੰਨ ਜਿਹੜਾ ਵਾਪਸ ਨਾ ਹੋਇਆ ਅਸੀਂ ਜ਼ਰੂਰ ਧਰਨੇ 'ਤੇ ਬੈਠਾਂਗੇ। ਪੰਜਾਬ ਅਤੇ ਪੰਜਾਬੀਅਤ ਨਾਲ ਜੁੜਿਆ ਹਰ ਮੁੱਦਾ ਹਰ ਖਬਰ ਨਿਰਪੱਖ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਵਿੱਚ ਤੁਸੀਂ ਵੀ ਦੇਵੋ ਸਾਡਾ ਸਾਥ ਤਾਂ ਹੁਣੇ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ ਯੂਟਿਊਬ 'ਤੇ ਅਤੇ ਫੋਲੋ ਕਰੋ ਇੰਸਟਾ ਅਤੇ ਟਵਿੱਟਰ 'ਤੇ ਨਿਰਪੱਖ ਪੋਸਟ ਖਬਰ ਦੀ ਨਿਰਪੱਖ ਆਵਾਜ਼ ਵਿਜ਼ਿਟ ਕਰੋ www.nirpakhpost.com।